संगत जी जिवें कि असीं लास्ट टाइम स्टार्ट कीती हैगे सेशंस गौड़ी राग विच कबीर जी दीआं वारां ते इह वारां दी इंपोर्टेंस बाणी च साडे जीवन विच की एनलाइटमेंट रखदी है ते की रोल प्ले कर रही है। बहुत ही सिंपल तरीके नाल सहज तरीके नाल विस्तार नाल सांझा कर रहे ने बीबी मनदीप कौर जी फ्रॉम दुबई। ते अज इस लास्ट टाइम दिस क्लास दा सीक्वल है कंटिन्यूएशन दो या तीन सेशंस इहदे असीं बिल्कुल डिटेल विच करांगे। बहुत आनंदमई विचार स्पष्ट ते सहज जिन्ने हुंदे है उन्ना ही उसनूं समझण नूं एक तां सौखा ते रहिंदा ही है ते अच्छा भी लगदा है। ते जदों नैक्सट टाइम असीं उह बाणी विचारदे हां ते उह सारीआं गल्लां सानूं रिलेट करदी समझ आउंदी ने कि अच्छा इहदा इह मतलब सी। ते इही शायद फलसफा है बाणी नूं समझण दा जी। ते भैण जी ओवर टू यू, असीं क्लास स्टार्ट करदे हां जी। वाहिगुरू जी का खालसा, वाहिगुरू जी की फतेह। वाहिगुरू जी का खालसा, वाहिगुरू जी की फतेह। सतनाम श्री वाहे गुरु साहिब जी, मंगलवारे ले माही, पंच चोर की जाने रीत, कर छोड़े बाहर जिन जाए, नातर खरार से है राए, बुधवार बुध करे परगास, हृदय कमल में हर का पास, गुर मिल दो एक समतर, उर्द पंख ले सूदा करे, बृहस्पत बिख्या दे बहाए, तीन देव एक संग लाए, तीन नदी तहत्रिकुटी माहे, अहनिस कमल तो वै नाहे, तीन नदी तहत्रिकुटी माहे, अहनिस कमल तो वै नाहे। जिवें कि आपां सारिआं नूं इस गल दा पता है कि पिछले विचार दे विच आपां सारिआं ने रल मिल के बाबा कबीर जी दी बाणी गौड़ी राग दे विच जिहड़े सत वार ने उहनां दे विचों मुढले जिहड़े बंद सी उहनां दी विचार आपां सारिआं ने रल के कीती सी। इस वार उस तों अगले थोड़े बंद ਬ੍ਰਹਿਸਪਤ ਵਾਰ ਤੱਕ ਭਾਵ ਵੀਰਵਾਰ ਤੱਕ ਇਹਨਾਂ ਦੇ ਵਿਚਾਰ ਆਪਾਂ ਰਲ ਮਿਲ ਕੇ ਸਮਝਾਂਗੇ। ਮੰਗਲਵਾਰੇ ਲੇ ਮਾਹੀਤ, ਹੁਣ ਬਹੁਤਾ ਕਰਕੇ ਆਪਾਂ ਇਹ ਗੱਲ ਜਾਣਦੇ ਹਾਂ ਕਿ ਆਪਣੇ ਸਮਾਜ ਦੇ ਵਿੱਚ ਇਹ ਗੱਲਾਂ ਆਮ ਹੁੰਦੀਆਂ ਸੀ ਕਿ ਮੰਗਲਵਾਰ ਵਾਲੇ ਦਿਨ ਆਪਾਂ ਕੇਸੀ ਇਸ਼ਨਾਨ ਨਹੀਂ ਕਰਨਾ, ਜਾਂ ਕੱਪੜੇ ਜਿਹੜੇ ਨੇ ਉਹ ਨਹੀਂ ਧੋਣੇ, ਜਾਂ ਦੂਸਰੇ ਕਿਸੇ ਜਗ੍ਹਾ ਤੇ ਲੰਬੇ ਸਫ਼ਰ ਤੇ ਨਹੀਂ ਜਾਣਾ, ਜਾਂ ਆਖ ਦਿੱਤਾ ਜਾਂਦਾ ਸੀ ਕਈਆਂ ਨੇ ਕਹਿਣਾ ਜੀ ਮੰਗਲ ਗੱਲ ਵਿੱਚ ਸੰਗਲ, ਇਸ ਤਰ੍ਹਾਂ ਦੀਆਂ ਕਈ ਗੱਲਾਂ ਜਿਹੜੀਆਂ ਨੇ ਉਹ ਹੈਗੀਆਂ ਇਹਦੇ ਬਾਰੇ ਪ੍ਰਚਲਿਤ ਸੀ। ਪਰ ਜੇ ਦੇਖਿਆ ਜਾਵੇ ਮੰਗਲਵਾਰ ਹੈ ਤਾਂ ਇੱਕ ਗ੍ਰਹਿ ਦੇ ਨਾਂ ਦੇ ਉੱਤੇ ਆ ਨਾ ਵਾਰ ਦਾ ਨਾਂ, ਮਾਰਸ ਗ੍ਰਹਿ ਦੇ ਨਾਂ ਦੇ ਉੱਤੇ, ਮੰਗਲ ਗ੍ਰਹਿ ਦੇ ਨਾਂ ਉੱਤੇ ਨਾਂ ਹੈ ਮੰਗਲਵਾਰ। ਤੇ ਇਸ ਇਹ ਜਿਹੜਾ ਗ੍ਰਹਿ ਹੈ ਇਹ ਮੰਗਲ ਗ੍ਰਹਿ ਜਿਹੜਾ 23 ਕਰੋੜ ਕਿਲੋਮੀਟਰ ਇਹਦੀ ਦੂਰੀ ਆ ਸੂਰਜ ਤੋਂ, 322 ਦਿਨਾਂ ਦੇ ਵਿੱਚ ਇਹ ਆਪਣਾ ਪੂਰਾ ਚੱਕਰ ਜਿਹੜਾ ਹੈ ਉਹ ਲਗਾਉਂਦਾ ਹੈ।
लाल मिट्टी है, इस ग्रह की लाल मिट्टी होने करके लाल ग्रह भी कई जाने जड़े ने कह देंगे। और यह भी आख्या जाता है कि शायद कभी इस ग्रह के उत्ते जीवन से आने वाले टाइम के कभी ये जीवन जरा हो सकता है। पर असी यह देखना है कि गुरमत के अनुसार कि इन्हों भरमां दे विच जिहड़े पए होए आ ये जिहड़े भरम ने इन्हां भरमां नूं गुरमत कोई जगह दिंदी है जां असी आप ही अपने मन दे विच जिहड़े भरम ने वह बना के रखी। गल तां जिहड़ी सी सारी वह अपने जीवन नूं सच्चारा बनाउण दी सी, अपनी जिंदगी असी सही किरदार दे नाल सच्चारेपन दे नाल किवें जीणी आ गल उह सी। हुण जे आख्या जावे भी जे आपां केसी इशनान कर लईए तो मंगल ग्रह जिहड़ा है वह कुछ वगाड़ दूगा जां मंगलवार दे करके कोई नुकसान हो जाएगा, यह गल नहीं है। जे दिन दा ना कोई होर भी रख दिता जांदा ते तां वी गल तां ही बननी सी जदों साडा जीवन जिहड़ा है साडा किरदार जिहड़ा है वह सच्चारा हुंदा। भगत जी ने सानू बाबा कबीर जी ने बड़े प्यार दे नाल इह गल समझाई आ, मंगलवारे ले माहीत, माहीत तो भाव किला हुंदा है। कई कोशकारां ने जदों आपां दूसरे कोई अर्थ पढ़दे हां डिक्शनरी पढ़दे हां ना उहदे विच माहीत दा जिहड़ा मतलब आ उह असलीयत नूं जानना जिहड़ा इह वी लिखिया गया है। पर जिवें इस शब्द दे प्रकरण दे मुताबक जिहड़ा सानूं अर्थ समझाया गया है प्रोफेसर साहब सिंह जी वालों और जो बाबा कबीर जी ने सानू समझाया है वो आखते ने कि शरीर का किला जिहड़ा है ना वो बन के रख, भाव कि अपने शरीर नू मर्यादा दे विच रख, मर्यादा तो बाहर जिहड़ा है ना वो नहीं जा, क्योंकि जिहड़ा शरीर आ इहनू नगरी भी आख्या गया है। आपां पढ़दे हां ना नगरी एक के नौ दरवाजे पढ़दे हां, इस शरीर वास्ते आया है। हुण इस नगरी दे विच राजा जिहड़ा है वह मन नूं आख्या गया है, मन राजा है सुल्तान आ, मन नूं राजा करके सुल्तान करके जिहड़ी आ वह तुलना दित्ती गई आ तशबीह दित्ती गई आ मन नूं इह आख्या गया। हुण राजा जिहड़ा है वह हुंदा की है आखिरकार, राजा की मतलब आपां कह दिंदे जी राजा है इह बंदा तां राजा है सुल्तान आ क्यों आखदे आ, राजे तो भाव सुल्तान तो भाव जा राजा जिन्हों आप आखते उस तो मतलब आ कि जिदे अंदर जिदे अंडर कोई जगह है कोई किस कोई देश है उहदे अंडर कोई सल्तनत है वह राजा है, उहदे दरबारी ने फौज रखी हुई आ अहलकार आ ते कुछ राज भाग के बादशाह के चिन्ह भी होंदे ने उहदे विच उहदी बादशाही मोहर हुंदी है अपने नाम का सिक्का जारी करता है, दूसरा उहदे उपर जिहड़े ने उह छतर झुलदे ने चौर झुलाए जांदे ने तख्त दे उत्ते बैठदा है दरबार सजदा है लोग आके सलामा करदे ने उहदे हुक्म दे मुताबक चलदे ने जिहड़ा हुक्म कर देवे ते जिहड़े उहदा दरबार सजदा ते उहदे विच दरबारी जदों आके बैठदे ने ते जिवें उह इशारा करदा उस हिसाब दे नाल जिहड़ा काम है उह कीता जांदा है वह हुंदा राजा। हुण शरीर जिहड़ा है ये नगरी आ इहदा राजा किहड़ा है वह मन है, हुण जिहड़ा मन राजा है ना वह क्यों आ, क्योंकि आखिरकार जिहड़े साडे शरीर के सारे ज्ञान इंद्रे ने यह मन के मुताबक चलते हैं, मन की सारी खेड आ सुरत की खेड आ मन की खेड आ, जो मन दे विच आ गया जिधर मन ने इशारा कर दिता उस मुताबक ही जिहड़े शरीर के ज्ञान इंद्र आ उन्होंने काम करना। हुण भगत जी इत्थे आख रहे ने भी हे बंदिया मंगलवारे ले माहीत, मंगलवार दे दिन की उदाहरण देंदे होया आख रहे ने इहनू किसी भरम दे विच ना पै भी मंगलवार यह करेगा तो इंज हो जू यह करेगा, ये नहीं गल हैगी। आख रहे ने कि अपने शरीर के किले नूं बन के रख, हुण बन के किवें रखना है अपने शरीर के आले दुआले रब्बी सिफत सलाह की जिहड़ी आ ना कहिंदे एक द्वार बना के रख, रब के गुणा की रब्बी सिफत सलाह की जिहड़ी आ ना
ਉਹ ਇਸ ਤਰ੍ਹਾਂ ਦੀ ਦੀਵਾਰ ਬਣਾ ਲਾ ਵੀ ਕਿਤੇ ਤੂੰ ਬੁਰਾਈ ਦੇ ਵਿੱਚ ਖਚਤ ਨਾ ਹੋ ਜਾ। ਜੇ ਰੱਬੀ ਸਿਫਤ ਸਲਾਹ ਦੀ ਦੀਵਾਰ ਨਾ ਬਣਾਈ, ਮਰਿਆਦਾ ਦੇ ਵਿੱਚ ਨਾ ਰੱਖਿਆ, ਉਲੰਘਣਾ ਕਰ ਦਿੱਤੀ, ਤੇ ਅਸੀਂ ਕੀ ਹੋ ਜਾਵਾਂਗੇ? ਵਿਕਾਰਾਂ ਦੇ ਵਿੱਚ ਪੈ ਕੇ ਖਚਿਤ ਹੋ ਜਾਵਾਂਗੇ, ਬੁਰਾਈ ਵਾਲੇ ਪਾਸੇ ਨੂੰ ਤੁਰ ਪਵਾਂਗੇ। ਸੋ ਮੰਗਲਵਾਰੇ ਲੇ ਮਾਹੀਤ ਪੰਜ ਚੋਰ ਕੀ ਜਾਣੇ ਰੀਤ। ਹੁਣ ਇਹ ਪੰਜ ਚੋਰ ਜਿਹੜੇ ਆ ਕਦੋਂ ਆਉਂਦੇ ਆ? ਜਿਹੜੇ ਅੰਦਰ ਸਾਡੇ ਬੈਠੇ ਆ, ਇਹਨਾਂ ਪੰਜਾਂ ਚੋਰਾਂ ਨੇ, ਇਹ ਬੈਠੇ ਸਾਡੇ ਅੰਦਰ ਹੀ ਆ। ਇਹ ਆਪਾਂ ਅੱਗੇ ਅੱਗੇ ਨਾਲ ਨਾਲ ਸਮਝਣਾ ਇਸ ਗੱਲ ਨੂੰ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਹ ਸਾਡੇ ਅੰਦਰ ਹੈ। ਪਰ ਜਿਸ ਵੇਲੇ ਅਸੀਂ ਮਰਿਆਦਾ ਦੇ ਵਿੱਚ ਰਹਿੰਦੇ ਹਾਂ, ਆਪਣੇ ਸਰੀਰ ਨੂੰ ਬੰਨ ਕੇ ਰੱਖਦੇ ਹਾਂ, ਸਰੀਰ ਦਾ ਕਿਲਾ ਮਰਿਆਦਾ ਦੇ ਵਿੱਚ ਬੰਨ ਕੇ ਰੱਖਦੇ ਹਾਂ, ਤੇ ਫਿਰ ਕੀ ਹੋ ਜਾਂਦਾ ਹੈ? ਜਦੋਂ ਮਨ ਗੁਣਾਂ ਨੂੰ ਹਾਸਲ ਕਰ ਲੈਂਦਾ ਹੈ, ਤੇ ਫਿਰ ਪਤਾ ਕਿਹੜੀ ਗੱਲ ਹੁੰਦੀ ਹੈ? ਫਿਰ ਹੁੰਦੀ ਹੈ ਪੰਜ ਚੋਰ ਕੀ ਜਾਣੇ ਰੀਤ। ਫਿਰ ਇਹ ਜਿਹੜੇ ਅੰਦਰ ਪੰਜ ਚੋਰ ਆ ਨਾ ਜਿਹੜੇ ਬੈਠੇ ਹੋਏ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਕਿਉਂਕਿ ਇਹ ਸਾਡੇ ਅੰਦਰ, ਇਹ ਸਾਡੇ ਬਣਤਰ ਦੇ ਵਿੱਚ। ਇਹ ਕੋਈ ਮਤ ਸਮਝੇ ਵੀ ਇਹ ਜਿਹੜੇ ਚੋਰ ਆ ਇਹ ਬਾਹਰੋਂ ਆਉਂਦੇ ਨੇ, ਬਾਹਰੋਂ ਆ ਕੇ ਲੁੱਟਦੇ ਨੇ, ਇਹ ਸਾਡੀ ਬਣਤਰ ਦੇ ਵਿੱਚ ਆ, ਸਾਡੀ ਸਰੀਰਕ ਬਣਤਰ ਦੇ ਵਿੱਚ ਬੈਠੇ ਹੋਏ। ਜਿਵੇਂ ਆਪਾਂ ਪੜ੍ਹਦੇ ਹਾਂ ਨਾ, ਜਿਨ ਰਚ ਰਚਿਆ ਪੁਰਖ ਵਿਧਾਤਾ, ਨਾਲੇ ਹਉਮੈ ਪਾਈ, ਜਨਮ ਮਰਨ ਉਸ ਹੀ ਕੋ ਹੈ ਰੇ, ਉਹ ਆਵੇ ਜਾਏ। ਹੁਣ ਜਿੰਨੇ ਇਹ ਸਾਡੀ ਰਚਨਾ ਰਚੀ ਆ, ਸਾਡੀ ਬਣਤਰ ਬਣਾਈ ਆ, ਸਾਡੀ ਬਣਤਰ ਦੇ ਵਿੱਚ ਇਹ ਜਿਹੜੇ ਆਪਾਂ ਜਿਹਨਾਂ ਨੂੰ ਪੰਜ ਚੋਰ ਆਖਦੇ ਹਾਂ ਨਾ, ਇਹ ਸਾਡੀ ਬਣਤਰ ਦੇ ਵਿੱਚ ਬੈਠੇ ਹੋਏ ਨੇ। ਪਰ ਜਿਹੜੀ ਚੀਜ਼ ਪਰਮਾਤਮਾ ਨੇ ਸਾਡੀ ਬਣਤਰ ਦੇ ਵਿੱਚ ਪਾਈ ਆ, ਉਸ ਚੀਜ਼ ਨੂੰ ਅਸੀਂ ਇਹ ਆਖੀਏ ਵੀ ਅਸੀਂ ਇਹਨਾਂ ਨੂੰ ਮਾਰ ਮੁਕਾਈਏ, ਅਸੀਂ ਖਤਮ ਨਹੀਂ ਕਰ ਸਕਦੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੁਰਬਾਣੀ ਪੜ੍ਹ ਕੇ ਅਸੀਂ ਇਹ ਗੱਲ ਤੇ ਸਮਝ ਸਕਦੇ ਹਾਂ। ਹੁਣ ਜੇ ਅਸੀਂ ਇਹ ਗੱਲ ਆਖੀਏ ਵੀ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਆ ਜਿਹੜਾ, ਇਹਨੂੰ ਅਸੀਂ ਖਤਮ ਕਰ ਦਈਏ, ਜੜ ਤੋਂ ਪੁੱਟ ਦਈਏ, ਇਹਨੂੰ ਜੜ ਤੋਂ ਨਹੀਂ ਪੁੱਟ ਸਕਦੇ, ਹਾਂ ਇਹਨੂੰ ਸੰਜਮ ਦੇ ਵਿੱਚ ਰੱਖ ਸਕਦੇ। ਅਸੀਂ ਉਸ ਚੀਜ਼ ਨੂੰ ਮਾਰ ਮੁਕਾ ਸਕਦੇ ਹਾਂ ਜਿਹੜੀ ਚੀਜ਼ ਅਸੀਂ ਆਪ ਪੈਦਾ ਕੀਤੀ ਹੈ, ਜਿਹੜੀ ਅਸੀਂ ਆਪ ਬਣਾਈ ਹੈ, ਉਹਨੂੰ ਤੇ ਅਸੀਂ ਬਿਲਕੁਲ ਖਤਮ ਕਰ ਸਕਦੇ। ਪਰ ਜਿਹੜੀ ਚੀਜ਼ ਕਾਦਰ ਨੇ ਸਾਡੀ ਬਣਤਰ ਦੇ ਵਿੱਚ ਪਾਈ ਹਨ, ਉਹਨੂੰ ਅਸੀਂ ਖਤਮ ਨਹੀਂ ਕਰ ਸਕਦੇ। ਪਰ ਗੁਰਬਾਣੀ ਪੜ੍ਹ ਕੇ ਇਹ ਸਿੱਖਿਆ ਜ਼ਰੂਰ ਲੈ ਸਕਦੇ ਹਾਂ ਵੀ ਇਸ ਚੀਜ਼ ਨੂੰ ਕਿਸੇ ਸੰਜਮ ਦੇ ਵਿੱਚ, ਕਿਸੇ ਮਰਿਆਦਾ ਦੇ ਵਿੱਚ ਉਹ ਕਿਵੇਂ ਰੱਖਣਾ, ਇਹ ਜ਼ਰੂਰ ਆਪਾਂ ਜਿਹੜੇ ਇਸ ਗੱਲ ਨੂੰ ਇਹ ਸਮਝਣਾ ਹੈ ਗੁਰਬਾਣੀ ਵੀ ਇਹਨਾਂ ਜਿਹੜੇ ਪੰਜ ਚੋਰਾਂ ਨੂੰ ਅਸੀਂ ਆਪਣੀ ਬਣਤਰ ਦੇ ਵਿੱਚ, ਅਸੀਂ ਬਣਤਰ ਦੇ ਵਿੱਚ ਹੈਗੇ, ਇਹਨਾਂ ਨੂੰ ਅਸੀਂ ਆਪਣੇ ਮੁਤਾਬਕ ਕਿਵੇਂ ਚਲਾਉਣਾ ਹੈ ਇਹ ਅਸੀਂ ਦੇਖਣਾ। ਹੁਣ ਇਹ ਜਿਹੜੀਆਂ ਚੀਜ਼ਾਂ ਨੇ ਸਾਡੀ ਬਣਤਰ ਚ ਕਿਵੇਂ, ਸਾਡੀ ਸਰੀਰਕ ਰਚਨਾ ਦੇ ਵਿੱਚ ਕਿਵੇਂ ਜੇ ਦੇਖਿਆ ਜਾਵੇ ਤੇ ਸਾਡੀ ਬਣਤਰ ਹੀ ਕਾਮ ਤੋਂ ਹੋਈ ਹੈ, ਕਾਮ ਤੋਂ ਸਾਡੀ ਰਚਨਾ ਹੋਈ ਹੈ। ਹੁਣ ਜੇ ਅਸੀਂ ਇਹ ਗੱਲ ਆਖੀਏ ਵੀ ਇਹਨੂੰ ਅਸੀਂ ਆਪਣੇ ਸਰੀਰ ਚੋਂ ਕੁੱਟ ਕੇ ਬਾਹਰ ਸੁੱਟ ਦਈਏ, ਇਹਨੂੰ ਅਸੀਂ ਮਰਿਆਦਾ 'ਚ ਤੇ ਰੱਖ ਸਕਦੇ ਹਾਂ, ਪਰ ਜੇ ਬਾਹਰ ਸੁੱਟ ਦਾਂਗੇ ਤੇ ਫਿਰ ਵੀ ਗੱਲ ਨਹੀਂ ਬਣਦੀ। ਇਸੇ ਤਰ੍ਹਾਂ ਜੇ ਮੋਹ ਨਾ ਹੋਵੇ ਤੇ ਪਿਆਰ ਦੇ ਰਿਸ਼ਤੇ ਜਿਹੜੇ ਆ ਉਹ ਟੁੱਟ ਜਾਣਗੇ। ਜੇ ਪਿਆਰ ਹੀ ਨਾ ਹੋਇਆ ਤੇ ਜ਼ਿੰਦਗੀ ਜਿਹੜੀ ਆ ਉਹ ਨੀਰਸ ਹੋ ਜਾਵੇਗੀ। ਫਿਰ ਅਸੀਂ, ਸਾਨੂੰ ਕਿਸੇ ਦੇ ਨਾਲ ਕੋਈ ਮੋਹ ਮੁਹੱਬਤ ਹੀ ਨਹੀਂ, ਕੋਈ ਪਿਆਰ ਹੀ ਨਹੀਂ, ਤੇ ਫਿਰ ਅਸੀਂ ਕਹਿਣਾ ਜੋ ਕਿਸੇ ਨਾਲ ਹੁੰਦਾ ਹੈ ਹੁੰਦਾ ਰਹੇ। ਇਹ ਜਿਹੜੀ ਚੀਜ਼ ਆ ਇਹ ਵੀ ਹੋਣੀ ਬੜੀ ਜ਼ਰੂਰੀ ਹੈ। ਹੁਣ ਅਸੀਂ ਆਪਣੀ ਹੋਂਦ ਨੂੰ ਕਾਇਮ ਰੱਖਦੇ ਹਾਂ, ਆਪਣੀ ਹੋਂਦ ਨੂੰ ਅਸੀਂ ਪਿਆਰ ਕਰਦੇ ਹਾਂ, ਤੇ ਜਦੋਂ ਕੋਈ ਬਾਹਰੋਂ ਆ ਕੇ ਜਾਂ ਕੋਈ ਸਾਡੀ ਹੋਂਦ ਨੂੰ ਕਿਤੇ ਖਤਰਾ ਪਵੇ ਤੇ ਅਸੀਂ ਉੱਠ ਖੜੇ ਹੁੰਦੇ ਹਾਂ। ਇਹ ਇੱਕ ਹੋਮੇ ਦੀ ਨਿਸ਼ਾਨੀ ਔਰ ਇੱਕ ਚੰਗਾ ਗੁਣ ਹੈ, ਇਹ ਹੋਣਾ ਚਾਹੀਦਾ। ਜੇ ਹੁਣ ਸਾਡੀ ਹੋਂਦ ਨੂੰ ਕਿਸੇ ਕੋਲੋਂ ਖਤਰਾ ਹੈ ਤੇ ਜੇ ਅਸੀਂ ਫਿਰ ਵੀ ਚੁੱਪ ਕਰਕੇ ਬੈਠੇ ਰਹਿੰਦੇ ਹਾਂ ਤੇ ਫਿਰ ਇਹਦਾ ਮਤਲਬ ਵੀ ਅਸੀਂ ਆਪਣੇ ਅੰਦਰੋਂ ਉਸ ਗੁਣ ਨੂੰ ਮਾਰ ਮੁਕਾ ਸਕਦੇ ਹਾਂ। ਉਹਨੂੰ ਬਾਹਰ ਨਹੀਂ ਆਉਣ ਦੇਣਾ ਮਰਿਆਦਾ, ਉਹਨੂੰ ਰੱਖਣਾ ਹੈ ਚੰਗੇ ਪਾਸੇ ਵਰਤਣ ਵਾਸਤੇ। ਹੁਣ ਆਪਣੀ ਹੋਂਦ ਦਾ ਅਹਿਸਾਸ ਤਾਂ ਪਸ਼ੂ ਪੰਛੀਆਂ ਨੂੰ ਵੀ ਹੈ, ਉਹ ਵੀ ਆਪਣੀ ਹੋਂਦ ਨੂੰ ਬਚਾਉਣ ਵਾਸਤੇ ਸਟਰਗਲ ਕਰਦੇ ਆ, ਸੰਘਰਸ਼ਸ਼ੀਲ ਰਹਿੰਦੇ ਆ ਵੀ ਸਾਡੀ ਹੋਂਦ ਕਿਤੇ ਖਤਮ ਨਾ ਹੋ ਜਾਵੇ, ਉਹ ਸਟਰਗਲ ਕਰਦੇ। ਤੇ ਫਿਰ ਆਪਾਂ ਕਿਉਂ ਨਾ ਕਰੀਏ? ਇਹ ਜਿਹੜੇ ਜਿਹਨਾਂ ਨੂੰ ਪੰਜ ਚੋਰ ਕਿਹਾ ਹੈ ਨਾ, ਪੰਜ ਚੋਰ ਕੀ ਜਾਣੇ ਰੀਤ, ਇਹ ਸਾਡੇ ਅੰਦਰ ਕੁਦਰਤ ਵੱਲੋਂ ਪਾਏ ਆ, ਦਾਦਰ ਨੇ ਪਾਏ ਆ, ਕੁਦਰਤੀ ਆ। ਇਹਨਾਂ ਨੂੰ ਆਪਾਂ ਇੱਕ ਮਰਿਆਦਾ ਦੇ ਵਿੱਚ ਰੱਖਣਾ ਕਿਵੇਂ? ਦੇਖੋ ਹੁਣ ਇੱਕ ਨਦੀ ਆ,
ਹੁਣ ਨਦੀ ਦਾ ਪਾਣੀ ਆ, ਨਦੀ ਦੇ ਵਿੱਚ ਪਾਣੀ ਚੱਲ ਰਿਹਾ ਹੈ, ਉਹ ਪਾਣੀ ਦੇ ਨਾਲ ਕਿੰਨੇ ਦੇਖੋ ਆਪਾਂ ਉਹਦੇ ਨਾਲ ਜਿਹੜੀ ਜ਼ਮੀਨ ਸਿੰਜਦੇ ਹਾਂ, ਫਸਲਾਂ ਹੁੰਦੀਆਂ ਨੇ, ਪਾਣੀ ਸਾਡੇ ਰਹਿਣ ਦਾ ਸਾਧਨ ਆ, ਸਾਡੀ ਜ਼ਿੰਦਗੀ ਜੀਣ ਦਾ ਸਾਧਨ। ਭਲਾ ਜੇ ਕਦੀ ਨਦੀ ਦੇ ਵਿੱਚੋਂ ਪਾਣੀ ਸੁੱਕ ਜਾਵੇ ਤੇ ਜ਼ਿੰਦਗੀ ਖਤਮ, ਜੇ ਪਾਣੀ ਸੁੱਕ ਜਾਵੇ ਤੇ ਜ਼ਿੰਦਗੀ ਖਤਮ, ਤੇ ਜੇ ਭਲਾ ਕਿਤੇ ਉਹ ਪਾਣੀ ਜਿਹੜਾ ਵਾ ਓਵਰਲੋਡ ਹੋ ਜਾਵੇ, ਆਪਣੀ ਮਰਿਆਦਾ ਉਲੰਘ ਦੇਵੇ, ਆਪਣੀ ਮਰਿਆਦਾ ਦੀ ਉਲੰਘਣਾ ਕਰ ਦੇਵੇ, ਤੇ ਫਿਰ ਕਿੰਨੀ ਤਬਾਹੀ ਮੱਚਦੀ ਆ। ਇਹ ਆਪਾਂ ਸਾਰੇ ਜਾਣਦੇ ਹਾਂ ਕਿ ਜਦੋਂ ਕਿਤੇ ਹੜ ਆ ਜਾਂਦੇ ਨੇ ਤੇ ਫਿਰ ਕਿੰਨੀਆਂ ਤਬਾਹੀਆਂ ਮੱਚਦੀਆਂ, ਕਿਉਂਕਿ ਉਹਨੇ ਉਲੰਘਣਾ ਤੋੜ ਦਿੱਤੀ ਨਾ। ਤੇ ਜੇ ਉਹ ਆਪਣੀ ਆਪਣੀ ਮਰਿਆਦਾ ਦੇ ਵਿੱਚ ਚੱਲ ਰਿਹਾ ਹੈ ਤੇ ਫਿਰ ਉਹ ਜੀਵਨ ਹੈ, ਫਿਰ ਉਹਦਾ ਬੈਨੀਫਿਟ ਹੈ। ਹੁਣ ਅੱਗ ਆ, ਅੱਗ ਰਸੋਈ ਦੇ ਵਿੱਚ ਬਲਦੀ ਆ, ਕਿਚਨ ਦੇ ਵਿੱਚ ਅੱਗ ਬਲਦੀ ਆ, ਆਪਾਂ ਖਾਣਾ ਬਣਾਉਂਦੇ ਹਾਂ, ਸਭ ਕੁਛ ਕਰਦੇ, ਉਹਦੇ ਤੋਂ ਕਈ ਤਰ੍ਹਾਂ ਦੇ ਕੰਮ ਲਈ। ਫੈਕਟਰੀਆਂ ਦੇ ਵਿੱਚ ਅੱਗ ਆ ਤੇ ਪ੍ਰੋਡਕਸ਼ਨ ਹੁੰਦੀ ਆ, ਕਈ ਚੀਜ਼ਾਂ ਪ੍ਰੋਡਿਊਸ ਹੁੰਦੀਆਂ ਨੇ, ਜ਼ਿੰਦਗੀ ਚੱਲਦੀ ਆ। ਭਲਾ ਜੇ ਕਦੀ ਅੱਗ ਆਪਣੀ ਉਲੰਘਣਾ ਕਰ ਦੇਵੇ, ਬੇਕਾਬੂ ਹੋ ਜਾਵੇ, ਤੇ ਫਿਰ ਜੰਗਲਾਂ ਦੇ ਜੰਗਲ ਤਬਾਹ ਕਰ ਦਿੰਦੇ ਆ, ਕਿਉਂਕਿ ਮਰਿਆਦਾ ਖਤਮ ਕਰ ਦਿੱਤੀ ਨਾ। ਤੇ ਜੇ ਭਲਾ ਅੱਗ ਹੋਵੇ ਹੀ ਨਾ, ਜ਼ਿੰਦਗੀ ਚ ਅੱਗ ਹੀ ਨਾ ਹੋਵੇ, ਤੇ ਫਿਰ ਜਿਹੜੀ ਆਪਣੀ ਜ਼ਿੰਦਗੀ ਆ, ਫਿਰ ਉਹ ਕੀ ਹੋਏਗੀ? ਫਿਰ ਖਤਮ, ਫਿਰ ਨੀਰਸ। ਸੋ ਇਸੇ ਤਰ੍ਹਾਂ ਇਹ ਜਿਹੜੇ ਵਿਕਾਰ ਨੇ, ਜਿਨ੍ਹਾਂ ਨੂੰ ਆਪਾਂ ਪੰਜ ਚੋਰ ਆਖਦੇ ਹਾਂ, ਇਹ ਸਾਡੇ ਅੰਦਰ ਕਾਦਰ ਵੱਲੋਂ ਪਾਏ ਨੇ। ਇਹਨਾਂ ਵਿਕਾਰਾਂ ਦਾ ਖੰਡਨ ਗੁਰੂ ਮਹਾਰਾਜ ਨੇ ਉਸ ਜਗ੍ਹਾ ਤੇ ਜਾ ਕੇ ਕੀਤਾ ਹੈ ਜਦੋਂ ਅਸੀਂ ਇਹਨਾਂ ਵਿਕਾਰਾਂ ਦੇ ਅਧੀਨ ਹੋ ਕੇ, ਇਹਨਾਂ ਵਿਕਾਰਾਂ ਦੇ ਵਸ ਦੇ ਵਿੱਚ ਪੈ ਕੇ ਜਦੋਂ ਅਸੀਂ ਰੋਗੀ ਹੋ ਜਾਂਦੇ ਹਾਂ। ਹੁਣ ਦੇਖੋ ਨਾ, ਭੂਚਾਲ ਆ, ਹਨੇਰੀ ਆ, ਮੀਂਹ ਆ, ਇਹ ਸਭ ਕੁਛ ਤੇ ਬਾਹਰੋਂ ਆਉਣਾ, ਪਰ ਜਿਹੜਾ ਸਾਡਾ ਅੰਦਰ ਬੰਦੇ ਦਾ ਨੁਕਸਾਨ ਜਿੰਨਾ ਬੰਦਾ ਕਰਦਾ ਪਿਆ ਹੈ, ਜਿੰਨਾ ਅਸੀਂ ਇੱਕ ਦੂਜੇ ਦਾ ਨੁਕਸਾਨ ਕਰਦੇ ਪਏ ਹਾਂ, ਉਹ ਕੋਈ ਹੋਰ ਕਰ ਸਕਦਾ ਹੈ? ਇਹੋ ਚੀਜ਼ ਆ ਜਿਹੜੀ ਸਾਡੇ ਜੀਵਨ ਵਿਹਾਰ ਨੂੰ ਖਤਮ ਕਰ ਦਿੰਦੀ ਹੈ। ਤੇ ਜੀਵਨ ਵਿਹਾਰ, ਜੀਵਨ ਦਾ ਕਿਰਦਾਰ ਕਦੋਂ ਖਤਮ ਹੁੰਦਾ ਹੈ? ਜਦੋਂ ਅਸੀਂ ਇਹ ਗੱਲ ਬੜੇ ਪਿਆਰ ਨਾਲ ਸਮਝੀ ਸੀ ਵੀ ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮਿਲੋ ਰਾਮ, ਜਦੋਂ ਅਸੀਂ ਆਪਣੇ ਕਰਮਾਂ ਦੇ ਕਰਕੇ ਪਛਾਣ ਨੂੰ ਤੁਰੇ ਜਾਂਦੇ ਹਾਂ, ਇਹਨਾਂ ਵਿਕਾਰਾਂ ਦੇ ਅਧੀਨ ਹੋ ਕੇ ਜਦੋਂ ਅਸੀਂ ਬੁਰੇ ਕੰਮ ਕਰਦੇ ਹਾਂ ਤੇ ਬੁਰਾਈ ਚ ਖੱਚਤ ਹੋ ਜਾਂਦੀ। ਹੁਣ ਧੰਨ ਗੁਰੂ ਅਮਰਦਾਸ ਮਹਾਰਾਜ ਕੋ ਪੁੱਛੀਏ ਇਹਨਾਂ ਵਿਕਾਰਾਂ ਬਾਰੇ, ਵੀ ਉਹ ਸਾਨੂੰ ਕੀ ਦੱਸਦੇ? ਉਹ ਆਖਦੇ ਨੇ ਇਸ ਦੇਹੀ ਅੰਦਰ ਪੰਜ ਚੋਰ ਵਸੇ। ਉਹ ਕਹਿੰਦੇ ਇਸ ਸਰੀਰ ਦੇ ਅੰਦਰ ਹੀ ਰਹਿੰਦੇ ਆ, ਇਹ ਪੰਜ ਚੋਰ ਬਾਹਰ ਨਹੀਂ ਜਾਂਦੇ ਕਿਤੇ ਵੀ, ਇਹ ਸਾਡੇ ਅੰਦਰ ਆ। ਪੁੱਛੀਏ ਮਹਾਰਾਜ ਕਿਹੜੇ ਚੋਰ? ਆਖਦੇ ਨੇ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਇਹ ਪੰਜ ਚੋਰ ਸਾਡੇ ਅੰਦਰ ਆ। ਪੁੱਛੀਏ ਪਾਤਸ਼ਾਹ ਕਰਦੇ ਕੀ ਆ? ਤੇ ਪਾਤਸ਼ਾਹ ਆਖਦੇ ਨੇ ਅੰਮ੍ਰਿਤ ਲੁੱਟੈ। ਹੁਣ ਅੰਮ੍ਰਿਤ ਨੂੰ ਲੁੱਟਦੇ ਆ। ਹੁਣ ਇਹ ਵੀ ਪੁੱਛ ਲਈਏ ਵੀ ਸੱਚੇ ਪਾਤਸ਼ਾਹ ਅੰਮ੍ਰਿਤ ਕਿਹੜਾ ਲੁੱਟਦੇ ਆ? ਹੁਣ ਕਿਹੜਾ ਅੰਮ੍ਰਿਤ ਆ ਜਿਹੜਾ ਸਾਡੇ ਅੰਦਰ, ਜਿਹੜਾ ਇਹ ਵਿਕਾਰ ਲੁੱਟ ਕੇ ਲੈ ਜਾਂਦੇ ਆ? ਤੇ ਇਸ ਗੱਲ ਦਾ ਜਵਾਬ ਸੱਚੇ ਪਾਤਸ਼ਾਹ ਦਿੰਦੇ ਨੇ, ਕਹਿੰਦੇ ਅੰਮ੍ਰਿਤ ਪਤਾ ਕਿਹੜਾ ਲੁੱਟਦੇ ਆ? ਜਿਸ ਜਲ ਨਿਤ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਰਪਾਹੀ ਜੀ। ਆਂਦੇ ਛੋਡਿਓ ਵੇਸ ਭੇਖ ਚ ਤੁਰਾਈ, ਦੁਬਦਾ ਇਹ ਫਲ ਨਾਹੀ ਜੀਓ, ਮਨ ਰੇ ਥਿਰ ਰਹੋ, ਮਤ ਕਤ ਜਾਹੀ ਜੀਓ, ਬਾਹਰ ਢੂੰਡਤ ਬਹੁਤ ਦੁੱਖ ਪਾਵੇਂ, ਘਰ ਅੰਮ੍ਰਿਤ ਘੱਟ ਮਾਹੀ ਜੀਓ। ਇਹ ਉਹ ਅੰਮ੍ਰਿਤ ਆ ਜਿਹਦੀ ਸਾਰ ਦੇਵਤੇ ਵੀ ਨਹੀਂ ਕਰ ਸਕੇ, ਜਿਹਨੂੰ ਦੇਵਤੇ ਵੀ ਜਿਸ ਅੰਮ੍ਰਿਤ ਦੀ ਕਾਤਰ ਲੜਦੇ ਰਹੇ। ਹੁਣ ਦੇਖੋ ਨਾ, ਆਪਾਂ ਕਹਾਣੀ ਪੜ੍ਹਦੇ ਹਾਂ ਵੀ ਸਮੁੰਦਰ ਰਿੜਕਿਆ, ਇੱਕ ਪਾਸੇ ਦੈਂਤ ਲੱਗੇ, ਇੱਕ ਪਾਸੇ ਦੇਵਤੇ ਲੱਗੇ, ਸਮੁੰਦਰ ਰਿੜਕਿਆ ਜੀ, ਦੋਵਾਂ ਨੇ ਮਿਹਨਤ ਸਾਂਝੀ ਕੀਤੀ, ਤੇ ਜਿਹੜਾ ਅੰਮ੍ਰਿਤ ਦਾ ਘੜਾ ਨਿਕਲਿਆ, ਦੇਵਤੇ ਬੇਈਮਾਨ ਹੋ ਗਏ। ਮੈਂ ਸੋਚਦੀ ਦੇਵਤੇ ਵੀ ਬੇਈਮਾਨ ਹੋ ਜਾਂਦੇ ਭਲਾ? ਦੇਖੋ ਨਾ ਕਿ ਜਦੋਂ ਆਪਾਂ ਪੜ੍ਹੀਏ ਕਿਤਾਬ, ਆਪਾਂ ਨੂੰ ਹਰ ਪੜ੍ਹਨੀ ਚਾਹੀਦੀ ਹੈ, ਇਹ ਚੀਜ਼ਾਂ ਪੜ੍ਹਨੀਆਂ ਚਾਹੀਦੀਆਂ, ਆਪਾਂ ਨੂੰ ਕਈ ਗੱਲਾਂ ਸਮਝ ਲੱਗਦੀਆਂ। ਉਹ ਕਹਿੰਦੇ ਵੀ ਅਸੀਂ ਦੈਂਤਾਂ ਨੂੰ ਜਿਹੜਾ ਉਹ ਅੰਮ੍ਰਿਤ ਦੇਣਾ ਨੀ, ਉਹਨਾਂ ਨੇ ਅੰਦਰੋਂ ਹੀ ਦੋ ਪਾਠ ਕਰਦੇ, ਉਸ ਜਿਹੜਾ ਉਹ ਮਟਕਾ ਸੀ, ਘੜਾ ਸੀ ਜਿਹੜਾ, ਜਿਸ ਵੇਲੇ ਦੈਂਤਾਂ ਦੀ ਵਾਰੀ ਆਉਂਦੀ ਸੀ ਉਦੋਂ ਜਿਹੜੀ ਆ ਉਹ ਸ਼ਰਾਬ ਨਿਕਲਦੀ ਸੀ, ਜਦੋਂ ਦੇਵਤਿਆਂ ਦੀ ਵਾਰੀ ਆਉਂਦੀ ਸੀ ਉਦੋਂ ਅੰਮ੍ਰਿਤ ਨਿਕਲਦਾ ਸੀ। ਇਹਦੇ ਚੋਂ ਹੀ ਰਾਹੂ ਕੇਤੂ ਪੈਦਾ ਹੋਏ। ਉਹਨਾਂ ਨੇ ਆਖਿਆ ਦੇਖੋ ਜੀ, ਉਹਨਾਂ ਨੇ ਪੀ ਲਿਆ, ਜਦੋਂ ਉਹਨਾਂ ਨੇ ਧੋਖੇ ਨਾਲ ਅੰਮ੍ਰਿਤ ਪੀਤਾ, ਜਦੋਂ ਪੀ ਲਿਆ ਤੇ ਦੂਸਰੇ ਪਾਸੇ ਪੀਤਾ, ਕਹਿੰਦੇ ਜੀ ਇਹਨਾਂ ਤੇ ਸਵਾਦ ਹੋ ਰਿਹਾ, ਉਹ ਤੇ ਲੜਾਈ ਹੋ ਗਈ। ਦੇਖੋ ਜਦੋਂ ਮਿਹਨਤ ਸਾਂਝੀ ਕੀਤੀ ਤੇ ਫਿਰ ਫਲ ਵੀ ਤੇ ਸਾਂਝਾ ਹੋਣਾ ਚਾਹੀਦਾ ਹੈ। ਖੈਰ ਸਾਡਾ ਇਸ ਘਟਨਾ ਦੇ ਨਾਲ ਕੋਈ ਮਤਲਬ ਨਹੀਂ, ਮੈਂ ਉਂਝ ਗੱਲ ਕਰਦੀ ਵੀ ਉਹ ਅੰਮ੍ਰਿਤ ਜਿਹਦੀ ਸਾਰ ਦੇਵਤੇ ਵੀ ਨਹੀਂ ਪਾ ਸਕੇ, ਜਿਹਦੇ ਬਾਰੇ ਆਖਿਆ ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਉਹ ਅੰਮ੍ਰਿਤ ਜਿਹੜਾ ਹੈ ਉਹ ਅੰਮ੍ਰਿਤ ਆ ਰੱਬੀ ਗੁਣਾਂ ਦਾ ਅੰਮ੍ਰਿਤ।
ਉਹ ਅੰਮ੍ਰਿਤ ਆ ਸੱਚ ਬੋਲਣ ਦਾ ਅੰਮ੍ਰਿਤ ਉਹ ਅੰਮ੍ਰਿਤ ਆ ਜਿਹੜਾ ਅਸੀਂ ਆਪਣੇ ਅੰਦਰੋਂ ਕਮਾਉਣਾ ਉਹ ਅੰਮ੍ਰਿਤ ਉਹ ਵਾ ਜਦੋਂ ਅਸੀਂ ਕੋਈ ਬੁਰਾ ਸੋਚਣ ਲੱਗਦੇ ਹਾਂ ਸੋਚਦੇ ਹਾਂ ਵੀ ਬੁਰਾ ਹੋ ਜਾਵੇ ਕਿਸੇ ਦਾ ਤੇ ਜੇ ਅੰਦਰ ਸਾਡੀ ਰੂਹ ਕੰਬ ਜਾਂਦੀ ਆ ਇਹ ਸੋਚ ਕੇ ਇਹਦਾ ਮਤਲਬ ਅੰਮ੍ਰਿਤ ਦਾ ਕਿਣਕਾ ਅੰਦਰ ਜੀਂਦਾ ਹੈਗਾ ਇਹ ਉਸ ਅੰਮ੍ਰਿਤ ਦੀ ਗੱਲ ਹੈ ਤੇ ਉਹ ਜਿਹੜਾ ਅੰਮ੍ਰਿਤ ਆ ਉਹਦਾ ਵਾਸ ਸਾਡੇ ਸੁਰਤ ਦੇ ਵਿੱਚ ਆ ਸਾਡੇ ਅੰਦਰ ਆ ਹੁਣ ਸੁਰਤ ਦੇ ਵਿੱਚ ਕਿਵੇਂ ਆ ਹੁਣ ਖੁਸ਼ਬੂ ਆ ਫੁੱਲ ਦੇ ਵਿੱਚੋਂ ਖੁਸ਼ਬੂ ਆਉਂਦੀ ਹੈ ਸਾਰਿਆਂ ਨੂੰ ਪਤਾ ਹੈ ਵੀ ਫੁੱਲ ਦੇ ਵਿੱਚੋਂ ਖੁਸ਼ਬੂ ਆ ਰਹੀ ਹੈ ਪਰ ਫੁੱਲ ਦੇ ਕਿਹੜੇ ਪਾਰਟ ਦੇ ਵਿੱਚੋਂ ਕਿਹੜੇ ਹਿੱਸੇ ਚੋਂ ਖੁਸ਼ਬੂ ਆ ਰਹੀ ਹੈ ਇਹ ਨਹੀਂ ਪਤਾ ਖੁਸ਼ਬੂ ਤੇ ਸਾਰੇ ਫੁੱਲ ਚ ਹੀ ਆ ਨਾ ਹੁਣ ਜੇ ਅਸੀਂ ਆਖੀਏ ਵੀ ਫਲਾਣੇ ਪਾਰਟ ਦੇ ਵਿੱਚ ਖੁਸ਼ਬੂ ਆ ਉਹਦੇ ਚੋਂ ਆ ਰਹੀ ਆ ਤੇ ਇਹ ਗੱਲ ਨਹੀਂ ਸੋ ਇਹ ਜਿਹੜਾ ਅੰਮ੍ਰਿਤ ਆ ਇਹ ਸਾਡੇ ਅੰਦਰ ਆ ਤੇ ਇਹ ਜਦੋਂ ਵਿਕਾਰ ਭਾਰੂ ਹੋ ਜਾਂਦੇ ਨੇ ਫਿਰ ਇਹ ਜਿਹੜਾ ਅੰਮ੍ਰਿਤ ਆ ਇਹ ਲੁੱਟਿਆ ਜਾ ਰਿਹਾ ਹੈ ਦਿਨ ਰਾਤ ਮਹਾਰਾਜ ਆਖਦੇ ਨੇ ਅੰਮ੍ਰਿਤ ਲੁੱਟੇ ਮਨਮੁੱਖ ਨਹੀਂ ਬੂਝੇ ਪਰ ਜਦੋਂ ਮਨਮੁੱਖ ਬੰਦਾ ਹੋ ਜਾਂਦਾ ਨਾ ਉਹਨੂੰ ਪਤਾ ਨਹੀਂ ਲੱਗਦਾ ਜਦੋਂ ਬੰਦਾ ਵਿਕਾਰੀ ਹੋ ਜਾਂਦਾ ਨਾ ਫਿਰ ਉਹਨੂੰ ਪਤਾ ਨਹੀਂ ਲੱਗਦਾ ਕਿਵੇਂ ਨਹੀਂ ਪਤਾ ਲੱਗਦਾ ਜਿਸ ਵੇਲੇ ਕਾਮ ਬੇਕਾਬੂ ਹੋ ਜਾਵੇ ਹੁਣ ਜੇ ਕਾਮ ਮਰਿਆਦਾ ਦੇ ਅੰਦਰ ਆ ਤੇ ਫਿਰ ਸਾਰਿਆਂ ਨੂੰ ਸਾਨੂੰ ਪਤਾ ਹੈ ਵੀ ਸੰਤਾਨ ਦੀ ਉਤਪਤੀ ਆ ਸਾਰਾ ਕੁਛ ਆ ਸੰਸਾਰ ਚੱਲਦਾ ਪਰ ਜੇ ਇਹ ਬੇਕਾਬੂ ਹੋ ਜਾਵੇ ਮਰਿਆਦਾ ਦੀ ਉਲੰਘਣਾ ਕਰ ਦੇਵੇ ਤੇ ਜੀਵਨ ਦਾ ਕਿਰਦਾਰ ਡਿੱਗ ਪੈਂਦਾ ਸਚਿਆਰਾਪਨ ਜਿਹੜਾ ਉਹ ਜਾਂਦਾ ਰਹਿੰਦਾ ਇਸੇ ਵਾਸਤੇ ਮਹਾਰਾਜ ਨੇ ਆਖਿਆ ਇਸ ਤਨ ਮਨ ਮਦੇ ਮਦਨ ਚੋਰ ਮਦਨ ਦਾ ਮਤਲਬ ਹੁੰਦਾ ਕਾਮ ਇਸ ਤਨ ਮਨ ਮਦੇ ਮਦਨ ਚੋਰ ਜਿਨ ਗਿਆਨ ਰਤਨ ਹਿਰਨੀ ਮੋਰ ਆਂਦੇ ਜਦੋਂ ਕਾਮ ਦਾ ਦੇਵਤਾ ਭਾਰੀ ਹੋ ਗਿਆ ਨਾ ਜਦੋਂ ਕਾਮ ਭਾਰੀ ਹੋ ਗਿਆ ਤੇ ਮੇਰੇ ਅੰਦਰ ਦੀ ਜਿਹੜੀ ਚੰਗੀ ਸੋਝੀ ਸੀ ਨਾ ਜਿਹੜੀ ਸੋਝੀ ਮੈਨੂੰ ਇਹ ਦੱਸਦੀ ਸੀ ਵੀ ਇਹ ਕੰਮ ਭਲਿਆ ਰੁਕ ਜਾ ਇਹ ਕੰਮ ਬੁਰਾ ਇਹ ਨਾ ਕਰੀ ਕਹਿੰਦੇ ਮੇਰੀ ਸੋਝੀ ਜੀਰੋ ਹੋ ਗਈ ਜਾਂਦੀ ਭਲਾ ਹੁਣ ਜਿਹੜਾ ਬੰਦਾ ਆਪਣੇ ਆਪ ਨੂੰ ਕੰਟਰੋਲ 'ਚ ਨਾ ਰੱਖ ਸਕੇ ਆਪਣਾ ਆਪ ਉਹਦੇ ਵੱਸ 'ਚ ਨਾ ਰਹਿ ਸਕੇ ਉਸ ਬੰਦੇ 'ਤੇ ਅਸੀਂ ਵਿਸ਼ਵਾਸ ਕਰ ਸਕਦੇ ਹਾਂ ਕਿਤੇ ਇਹ ਜੇ ਅਸੀਂ ਆਖੀਏ ਵੀ ਉਸ ਬੰਦੇ 'ਤੇ ਅਸੀਂ ਵਿਸ਼ਵਾਸ ਕਰਦੇ ਕਰਕੇ ਆਪਣਾ ਧੀ ਪੁੱਤ ਉਹਦੇ ਹਵਾਲੇ ਕਰ ਦਈਏ ਤੇ ਆਪਾਂ ਕਰ ਸਕਦੇ ਉਸ ਬੰਦੇ ਨੂੰ ਕੋਈ ਧਰਮ ਦੇ ਖੇਤਰ 'ਚ ਜਾਂ ਕਿਸੇ ਹੋਰ ਜਗ੍ਹਾ 'ਤੇ ਆਪਾਂ ਬਿਠਾ ਸਕਦੇ ਜਿਹੜਾ ਬੰਦਾ ਆਪਣੇ ਕਿਰਦਾਰ ਤੋਂ ਡਿੱਗ ਪਵੇ ਉਹ ਤੇ ਫਿਰ ਬੰਦਾ ਜਿਹੜਾ ਵਾ ਉਹ ਕਲੰਕਿਤ ਹੋ ਗਿਆ ਤੇ ਕਲੰਕ ਅਸੀਂ ਆਪੇ ਹੀ ਲਾਇਆ ਕਿਉਂਕਿ ਅਸੀਂ ਜਦੋਂ ਗਿਆਨ ਸਾਡੇ ਅੰਦਰੋਂ ਜਾਂਦਾ ਲੱਗਾ ਇਹ ਬੇਕਾਬੂ ਹੋ ਗਿਆ ਸਮਝ ਹੀ ਨਾ ਲੱਗੀ ਕੰਮ ਕਰਨ ਤੋਂ ਬਾਅਦ ਪਤਾ ਲੱਗਾ ਫਿਰ ਦਿਮਾਗ ਦੇ ਵਿੱਚ ਜੋਸ਼ ਆਈ ਮਨਾ ਇਹ ਕੀ ਕਰ ਬੈਠਾ ਪਰ ਉਸ ਟਾਈਮ ਇਹ ਬੇਕਾਬੂ ਹੋ ਗਿਆ ਇਹ ਵਿਕਾਰ ਬਣ ਗਿਆ ਜੇ ਕਾਬੂ ਚ ਰਹਿੰਦਾ ਤੇ ਫਿਰ ਇਹ ਗੁਣੀ ਸੀ ਹੁਣ ਜਿਹੜਾ ਇਹ ਹੋ ਗਿਆ ਤੇ ਜਦੋਂ ਕ੍ਰੋਧ ਆ ਗਿਆ ਹੁਣ ਕ੍ਰੋਧ ਜਿਹੜਾ ਹੈ ਕ੍ਰੋਧ ਇੱਕ ਇਹੋ ਜਿਹੀ ਅੱਗ ਆ ਜਿਹੜੀ ਅਸੀਂ ਆਪੇ ਆਪਣੇ ਘਰ ਨੂੰ ਲਾਉਂਦੇ ਹਾਂ ਤੇ ਇਸ ਅੱਗ ਦਾ ਸੇਕ ਅਸੀਂ ਆਪੇ ਸੇਕਦੇ ਹਾਂ ਇਹ ਇੱਕ ਕ੍ਰੋਧ ਇੱਕ ਇਹੋ ਜਿਹੀ ਅੱਗ ਇਹਦੇ ਵਿੱਚ ਐਵੇਂ ਸੜਦੇ ਰਹਿਣਾ ਐਵੇਂ ਕ੍ਰੋਧੀ ਹੋ ਜਾਣਾ ਈਰਖਾ ਵੱਸ ਹੋ ਗਏ ਕ੍ਰੋਧੀ ਹੋ ਗਏ ਜਦੋਂ ਕ੍ਰੋਧ ਆ ਗਿਆ ਫਿਰ ਤਰਸ ਚੰਦਾ ਗਿਆ ਜਦੋਂ ਤਰਸ ਦੀ ਭਾਵਨਾ ਚਲੀ ਗਈ ਫਿਰ ਅਸੀਂ ਦਇਆ ਵੀ ਨਹੀਂ ਕਰ ਸਕਦੇ ਤੇ ਕ੍ਰੋਧੀ ਬੰਦਾ ਨਾ ਆਪਣੇ ਮਾਂ ਪਿਓ ਦਾ ਲਿਹਾਜ਼ ਕਰਦਾ ਹੈ ਨਾ ਆਪਣੇ ਬੱਚਿਆਂ ਦਾ ਲਿਹਾਜ਼ ਕਰਦਾ ਹੈ ਜਿਹੜਾ ਆਪਣੇ ਘਰ ਪਰਿਵਾਰ ਦਾ ਲਿਹਾਜ਼ ਨਹੀਂ ਕਰ ਸਕਦਾ ਫਿਰ ਉਹ ਸਮਾਜ ਦਾ ਲਿਹਾਜ਼ ਕੀ ਕਰੇਗਾ ਸੋ ਉਹਦੇ ਅੰਦਰੋਂ ਦਇਆ ਜਿਹੜੀ ਆ ਉਹ ਜਾਂਦੀ ਰਹਿੰਦੀ ਉਹਦੇ ਬਾਰੇ ਸੱਚੇ ਪਾਤਸ਼ਾਹ ਆਖਿਆ ਉਹਨਾਂ ਪਾਸ ਦਵਾਸ ਨਾ ਪਿੱਟੀਏ ਜਿਨ ਅੰਤਰ ਕ੍ਰੋਧ ਚੰਡਾਲ ਜਦੋਂ ਇਹ ਚੀਜ਼ਾਂ ਅਨਬੈਲੈਂਸ ਹੋ ਗਈਆਂ ਇਹਨਾਂ ਦਾ ਬੈਲੈਂਸ ਨਾ ਰਿਹਾ ਤੇ ਫਿਰ ਕੀ ਹੋਇਆ ਇਹ ਜਿਹੜੇ ਆ ਜੀਵਨ ਦਾ ਕਿਰਦਾਰ ਜਿਹੜਾ ਹੈ ਹੌਲੀ ਹੌਲੀ ਡਿੱਗਦਾ ਗਿਆ ਹੁਣ ਦਇਆ ਅੰਮ੍ਰਿਤ ਸੀ ਅੰਦਰ ਸਾਡੇ ਅੰਮ੍ਰਿਤ ਸੀ ਦਇਆ ਰੂਪੀ ਜਦ ਕ੍ਰੋਧ ਆਇਆ ਇਹਨੇ ਜਿਹੜਾ ਇਹ ਅੰਮ੍ਰਿਤ ਸੀ ਇਹ ਖਤਮ ਕਰ ਦਿੱਤਾ ਤਰਸ ਖਤਮ ਹੋ ਗਿਆ ਦਇਆ ਖਤਮ ਹੋ ਗਈ ਤੇ ਅਸੀਂ ਆਖਦੇ ਹਾਂ ਪੰਛੀਆਂ ਨੂੰ ਅਸੀਂ ਦਾਣਾ ਪਾਉਂਦੇ ਹਾਂ ਬਾਹਰ ਜਾ ਕੇ ਪੰਛੀ ਆਪਣੀ ਖੁਰਾਕ ਆਪੇ ਲੱਭ ਸਕਦੇ ਆ ਪਰ ਅਸੀਂ ਪੰਛੀਆਂ ਨੂੰ ਦਾਣਾ ਪਾਉਂਦੇ ਹਾਂ ਸਕੇ ਭਰਾਵਾਂ ਦਾ ਹੱਕ ਮਾਰਨ ਲੱਗਿਆਂ ਅਸੀਂ ਦੇਖਦੇ ਅਸੀਂ ਇਹੋ ਜਿਹੇ ਦਇਆਵਾਨ ਆ ਕਿ ਅਸੀਂ ਆਖਦੇ ਹਾਂ ਇਹਨਾਂ ਜਾਨਵਰਾਂ ਨੂੰ ਪਾ ਦਈਏ ਜਾਨਵਰਾਂ ਨੂੰ ਉਹਨਾਂ ਨੂੰ ਪਾਉਣ ਦੀ ਲੋੜ ਪੈਂਦੀ ਜਿਹੜੇ ਸਾਡੇ ਪੈਟ ਆ ਜਿਹੜੇ ਬਾਹਰ ਆ ਨਾ ਉਹ ਲੱਭ ਲੈਂਦੇ ਨੇ ਉਹਨਾਂ ਲਈ ਸੱਚੇ ਪਾਤਸ਼ਾਹ ਨੇ ਖੁਰਾਕ ਦਾ ਸਭ ਬਣਾਇਆ ਹੈ ਪਰ ਸਕੇ ਭੈਣਾਂ ਭਰਾਵਾਂ ਦਾ ਹੱਕ ਮਾਰਨ ਲੱਗਿਆਂ ਉਹ ਅਸੀਂ ਨਹੀਂ ਦੇਖਦੇ ਘਰ ਦੇ ਵਿੱਚ ਮਿੱਠਾ ਬੋਲਣਾ ਕੌੜਾ ਬੋਲਣਾ ਜਿਹੜਾ ਉਹਨੂੰ ਸਮਝਣਾ ਵੀ ਇਹ ਜਿਵੇਂ ਕੌੜਾ ਬੋਲਿਆ ਇਹ ਗਲਤ ਆ ਤੇ ਮਿੱਠਾ ਬੋਲਣਾ ਇਸ ਗੱਲ ਦੇ ਉੱਤੇ ਪਹਿਰਾ ਦੇਣਾ ਇਹ ਸਭ ਤੋਂ ਵੱਡਾ ਦਾਨ ਆ ਇਹੋ ਜਿਹੜੀ ਆ
ਇਹ ਜਿਹੜਾ ਦਾਨ ਆ ਨਾ ਇਹ ਸਾਨੂੰ ਸਭ ਨੂੰ ਕਰਨਾ ਚਾਹੀਦਾ। ਉਸ ਤੋਂ ਬਾਅਦ ਆ ਜੀ ਹੰਕਾਰ। ਹੁਣ ਜੇ ਹੰਕਾਰੀ ਹੋ ਗਏ ਤੇ ਨਿਮਰਤਾ ਜਾਂਦੀ ਰਹੀ, ਬਰਦਾਸ਼ਤ ਕਰਨ ਦਾ ਮਾਦਾ ਚਲਾ ਗਿਆ, ਬੰਦਾ ਕਹਿੰਦਾ ਹੈਗਾ ਕੋਈ ਮੇਰੇ ਵਰਗਾ, ਹੈ ਨੀ ਕੋਈ ਜਿਹੋ ਜਿਹਾ ਮੈਂ ਆ ਜੋ ਮੈਂ ਕਰ ਸਕਦਾ। ਇਹ ਤੇ ਇੰਨਾ ਬਰੀਕ ਆ, ਇਸ ਤਰ੍ਹਾਂ ਅੰਦਰ ਆ ਜਾਂਦਾ ਇਹ ਪਤਾ ਹੀ ਨਹੀਂ ਲੱਗਣ ਦੇ। ਤੇ ਫਿਰ ਇਹ ਅੰਦਰੋਂ ਜਿਹੜਾ ਵਾ ਬੰਦਾ ਬੰਦੇ ਨੂੰ ਬੰਦਾ ਨਹੀਂ ਸਮਝਦਾ, ਲੋਭ ਆ ਮੋਹ ਆ। ਹੁਣ ਜਿਹੜਾ ਲੋਭ ਆ, ਲੋਭ ਜਦੋਂ ਆ ਗਿਆ ਤ੍ਰਿਸ਼ਨਾ ਵੱਧ ਗਈ। ਇਹ ਲੋਭ ਤੇ ਮੋਹ ਇਕੱਠੇ ਇਕੱਠੇ ਹੀ ਆ, ਜਦੋਂ ਮੋਹ ਆ ਗਿਆ ਲੋਭ ਆ ਗਿਆ ਤੇ ਤ੍ਰਿਸ਼ਨਾ ਵੱਧ ਗਈ। ਤੇ ਬੰਦਾ ਤ੍ਰਿਸ਼ਨਾ ਦੇ ਵਿੱਚ ਕਹਿੰਦਾ ਹੋਰ ਹੋਰ ਹੋਰ, ਸਬਰ ਸੰਤੋਖ ਖਤਮ ਹੋ ਗਿਆ। ਫਿਰ ਜਿਹੜੀ ਤ੍ਰਿਸ਼ਨਾ ਇਹ ਇੰਨੀ ਜ਼ਿਆਦਾ ਵੱਧ ਜਾਂਦੀ ਆ ਕਿ ਪਤਾ ਹੀ ਨਹੀਂ ਲੱਗਦਾ। ਹੁਣ ਕਹਿੰਦੇ ਨਾ, ਮੈਨੂੰ ਇੱਥੇ ਇੱਕ ਗੱਲ ਬੜੀ ਪਿਆਰੀ ਯਾਦ ਆਈ। ਕਹਿੰਦੇ ਇੱਕ ਬੰਦਾ ਸੀ, ਉਹਦਾ ਦੋਸਤ ਉਹਦੇ ਕੋਲ ਆਇਆ। ਉਹ ਕਹਿੰਦਾ ਵੀ ਤੇਰੀ 5-6 ਕਿੱਲੇ ਜ਼ਮੀਨ ਆ, ਤੂੰ ਇੰਜ ਕਰ ਵੀ ਆਪਣੀ ਇਹ ਜ਼ਮੀਨ ਵੇਚ ਦੇ। ਉਹਦਾ ਗੁਜ਼ਾਰਾ ਸੋਹਣਾ ਹੋ ਰਿਹਾ ਸੀ। ਕਹਿੰਦਾ ਤੂੰ ਵੇਚ ਦੇ ਫਲਾਣੀ ਜਗ੍ਹਾ ਤੇ ਜਾ, ਉਸ ਜਗ੍ਹਾ ਤੇ ਜਾ ਕੇ ਨਾ ਤੈਨੂੰ ਬਹੁਤ ਜ਼ਿਆਦਾ ਇਹਨਾਂ ਪੈਸਿਆਂ ਦੇ ਵਿੱਚ ਤੈਨੂੰ 100 ਕਿੱਲਾ ਜ਼ਮੀਨ ਮਿਲ ਜਾਣੀ। ਹੁਣ ਕੋਈ ਆਖੇ ਵੀ 100 ਕਿੱਲਾ ਮਿਲ ਜਾਣੀ ਤੇ ਜੈਕਪੋਟ ਆ ਨਾ। ਉਹ ਕਹਿੰਦਾ ਠੀਕ ਆ, ਉਹ ਚਲਾ ਗਿਆ। ਖੈਰ ਚਲੋ, ਦੋਸਤ ਸੀ, ਦੋਸਤ ਦੀ ਗੱਲ ਮੰਨ ਕੇ ਚਲਾ ਗਿਆ ਜਿਹੜੀ ਉਹਨੇ ਜਗ੍ਹਾ ਦੱਸੀ। ਉੱਥੇ ਗਿਆ ਜਦੋਂ ਤੇ ਉਹਨਾਂ ਨੂੰ ਆਖਣ ਲੱਗਾ ਵੀ ਇਸ ਤਰ੍ਹਾਂ ਮੈਂ ਆਇਆ, ਤੇ ਪਿੰਡ ਵਾਲੇ ਕਹਿੰਦੇ ਭਾਈ ਕਿਉਂ ਆਇਆ? ਕਹਿੰਦਾ ਜ਼ਮੀਨ ਖਰੀਦਣੀ, ਆ ਦੇਖੋ ਮੇਰੇ ਕੋਲ ਇੰਨੇ ਪੈਸੇ ਆ। ਉਹ ਕਹਿੰਦੇ ਹੋ, ਇੰਨੇ ਪੈਸਿਆਂ ਦੀ ਤਾਂ ਬਹੁਤ ਜ਼ਮੀਨ ਆ ਜਾਣੀ ਹੈ, ਬਹੁਤ ਕੁਛ ਹੋ ਜਾਣਾ। ਤੇ ਉਹ ਕਹਿੰਦੇ ਫਿਰ ਮੈਨੂੰ ਦੱਸੋ ਫਿਰ ਕਿਵੇਂ ਖਰੀਦਣੀ ਆ? ਉਹ ਕਹਿੰਦੇ ਹੁਣ ਸ਼ਾਮ ਪੈ ਗਈ ਹੈ, ਤੁਸੀਂ ਸੌ ਜਾਓ ਤੇ ਸਵੇਰੇ ਉੱਠਿਓ, ਫਿਰ ਤੁਹਾਨੂੰ ਦੱਸਾਂਗੇ। ਹੁਣ ਬੰਦੇ ਨੂੰ ਕਿਤੇ ਨੀਂਦ ਆਉਂਦੀ ਜਦੋਂ ਪਤਾ ਲੱਗ ਜਾਏ ਵੀ ਮੈਨੂੰ ਇੰਨੇ ਪੈਸਿਆਂ 'ਚ 100 ਕਿੱਲਾ ਮਿਲ ਜਾਣਾ? ਉਹ ਰਾਤ ਨੂੰ ਸੁੱਤਾ ਹੀ ਨਾ, ਉਹ ਸਵੇਰੇ ਪਹਿਲਾਂ ਹੀ ਉੱਠ ਗਿਆ। ਜਿੱਥੇ ਉਹਨੂੰ ਪਿੰਡ ਵਾਲਿਆਂ ਨੇ ਕਿਹਾ ਤੂੰ ਆ ਜਾਈ, ਨਗਰ ਵਾਸੀਆਂ ਨੇ ਕਿਹਾ, ਉਸ ਜਗ੍ਹਾ ਤੇ ਆ ਗਏ। ਕਹਿੰਦਾ ਜੀ ਹੁਣ ਦੱਸੋ। ਉਹ ਕਹਿੰਦਾ ਜੀ ਪੈਸੇ ਜਮ੍ਹਾਂ ਕਰਾ ਦਿਓ ਜਿਹੜੇ ਤੁਹਾਡੇ ਕੋਲ ਆ, ਤੇ ਉਹ ਜਿੰਨੀ ਤੁਹਾਨੂੰ ਜਗ੍ਹਾ ਦਿਸਦੀ ਆ ਨਾ, ਜਿੰਨੀ ਤੁਹਾਨੂੰ ਜ਼ਮੀਨ ਦਿਸਦੀ ਆ, ਇਸ ਜ਼ਮੀਨ ਦੇ ਉੱਤੇ ਇਸ ਜਗ੍ਹਾ ਦੇ ਉੱਤੇ ਤੁਸੀਂ ਸੂਰਜ ਛਿਪਣ ਤੱਕ ਤੁਸੀਂ ਭੱਜਣਾ ਹੈ। ਜਿੰਨੀ ਤੁਸੀਂ ਆਪਣੇ ਕਦਮਾਂ ਦੇ ਨਾਲ ਨਾਪ ਲਈ ਤੇ ਓਨੀ ਜ਼ਮੀਨ ਤੁਹਾਡੀ ਆ। ਤੁਸੀਂ 100 ਕਿੱਲਾ ਨਾਪ ਲਓ, 200, 400, ਇਹ ਤੁਹਾਡੇ ਤੇ ਆ, ਪਰ ਇੱਕ ਸ਼ਰਤ ਆ ਵੀ ਤੁਸੀਂ ਸੂਰਜ ਛਿਪਣ ਤੋਂ ਪਹਿਲਾਂ ਜਿੰਨੀ ਜ਼ਮੀਨ ਨਾਪੀ ਉਹਨਾਂ ਵਾਪਸ ਪਿੱਛੇ ਨੂੰ ਵੀ ਆਉਣਾ, ਇਹ ਨਹੀਂ ਵੀ ਉੱਥੇ ਬਹਿ ਜਾਣਾ, ਉਹਨਾਂ ਪਿੱਛੇ ਨੂੰ ਵੀ ਆਉਣਾ ਪੈਣਾ ਤੁਹਾਨੂੰ। ਤੇ ਜੇ ਤੁਸੀਂ ਨਾ ਇਹ ਰਸਤੇ ਦੇ ਵਿੱਚ ਹੀ ਰਹਿ ਗਏ ਤੇ ਫਿਰ ਕੀ ਹੋਊਗਾ? ਫਿਰ ਤੁਹਾਨੂੰ ਪੈਸੇ ਵੀ ਨਹੀਂ ਮਿਲਣੇ ਤੇ ਜ਼ਮੀਨ ਵੀ ਨਹੀਂ ਮਿਲਣੀ। ਬੰਦਾ ਕਹਿੰਦਾ ਠੀਕ ਹੈ ਜੀ। ਉਹਨੇ ਜਦੋਂ ਦੌੜ ਸ਼ੁਰੂ ਕਰ ਦਿੱਤੀ, ਨਾਲ ਰੋਟੀ ਬੰਨੀ ਸੀ, ਪਾਣੀ ਸੀ, ਥੋੜਾ ਜਿਹਾ ਦੌੜਿਆ, ਕਹਿੰਦਾ ਰੋਟੀ ਦਾ ਭਾਰ ਜ਼ਿਆਦਾ ਹੈ, ਰੋਟੀ ਤਾਂ ਰੋਜ਼ ਹੀ ਖਾਂਦੇ ਹਾਂ। ਉਹਨੇ ਰੋਟੀ ਸੁੱਟ ਦਿੱਤੀ ਤੇ ਪਾਣੀ ਥੋੜੇ ਅੱਗੇ ਜਾ ਕੇ ਕਹਿੰਦਾ ਚੱਲ ਪਾਣੀ ਦੀ ਵੀ ਕੀ ਲੋੜ ਆ, ਪਾਣੀ ਵੀ ਰੱਖ ਦਿੱਤਾ। ਤੁਰਿਆ ਗਿਆ ਤੁਰਿਆ ਗਿਆ, ਲਾਲਚ ਆ ਗਿਆ, ਕਹਿੰਦਾ ਥੋੜੇ ਜਿਹਾ ਹੋਰ ਤੁਰ ਲਓ, ਥੋੜਾ ਜਿਹਾ ਹੋਰ ਤੁਰ ਲਓ। ਤੁਰਦਿਆਂ ਤੁਰਦਿਆਂ ਇੰਨਾ ਲਾਲਚੀ ਹੋ ਗਿਆ ਵੀ ਜਦੋਂ ਜਾ ਕੇ ਦੇਖਿਆ ਵੀ ਹੁਣ ਇੰਨਾ ਪਿੱਛੇ ਵੀ ਮੁੜਨਾ ਹੈ। ਫਿਰ ਪਿੱਛੇ ਨੂੰ ਜਦੋਂ ਮੁੜਨਾ ਸ਼ੁਰੂ ਕੀਤਾ ਤੇ ਪਿੱਛੇ ਮੁੜਦਿਆਂ ਮੁੜਦਿਆਂ ਹੌਲੀ ਹੌਲੀ ਸੂਰਜ ਜਿਹੜਾ ਸੀ ਉਹ ਢਲਣਾ ਸ਼ੁਰੂ ਹੋ ਗਿਆ। ਜਿਹੜੇ ਪਿੰਡ ਦੇ ਲੋਕ ਸੀ ਉਹਨਾਂ ਨੇ ਆਵਾਜ਼ਾਂ ਮਾਰਨੀਆਂ ਸ਼ੁਰੂ ਕਰਤੀਆਂ, ਕਹਿੰਦੇ ਆ ਜਾ, ਜਲਦੀ ਆ, ਜਲਦੀ ਆ, ਭੱਜ ਕੇ ਆ, ਮੁੜ ਜਲਦੀ। ਕਹਿੰਦਾ ਕਿੰਨੇ ਚੰਗੇ ਲੋਕ ਆ ਤੇ ਕਿੰਨੇ ਭੋਲੇ ਆ, ਇਹਨਾਂ ਨੂੰ ਪਤਾ ਇੰਨੀ ਸਾਰੀ ਜ਼ਮੀਨ ਮੈਂ ਨਾਪ ਲਈ, ਇੰਨੀ ਸਾਰੀ ਮੇਰੀ ਆ, ਫਿਰ ਵੀ ਮੈਨੂੰ ਕਹੀ ਜਾਂਦੇ ਆ ਜਾ ਆ ਜਾ। ਹੈਂ, ਉਹ ਵਿਚਾਰਾ ਭੱਜ ਭੱਜ ਕੇ ਜਿਸ ਵੇਲੇ ਆਇਆ ਉਧਰੋਂ ਸੂਰਜ ਛਿਪਿਆ, ਉਧਰੋਂ ਜਦੋਂ ਉਸ ਲਕੀਰ ਤੱਕ ਪਹੁੰਚਾ ਜਿੱਥੋਂ ਸ਼ੁਰੂ ਕੀਤਾ ਸੀ ਤੇ ਨਾਲ ਹੀ ਉਹਦੇ ਪ੍ਰਾਣ ਖਤਮ ਹੋ ਗਏ। ਨਾ ਪਾਣੀ ਪੀਤਾ, ਨਾ ਰੋਟੀ ਖਾਧੀ, ਨਾ ਕੁਛ। ਤ੍ਰਿਸ਼ਨਾ ਔਰ ਲੋਭ ਔਰ ਮੋਹ ਦੀ ਅੱਗ ਨੇ, ਇੱਥੋਂ ਤੱਕ ਮੈਂ ਆਪਣੇ ਬੱਚਿਆਂ ਲਈ ਹੋਰ ਜੋੜ ਜਾਂ, ਹੋਰ ਜੋੜ ਜਾਂ, ਹੋਰ ਕਰ ਲਾਂ, ਇਸ ਅੱਗ ਨੇ ਇਸ ਤਰ੍ਹਾਂ ਦਾ ਕਰ ਦਿੱਤਾ। ਤ੍ਰਿਸ਼ਨਾ ਇੰਨੀ ਵੱਧ ਗਈ ਵੀ ਜ਼ਿੰਦਗੀ ਖਤਮ ਹੋ ਗਈ। ਤੇ ਨਗਰ ਵਾਸੀ ਕਹਿੰਦੇ ਰੱਬ ਇਹੋ ਜਿਹਾ ਬੰਦਾ ਰੋਜ਼ ਭੇਜੇ, ਰੋਜ਼ ਕੋਈ ਨਾ ਕੋਈ ਬੰਦਾ ਆਉਂਦਾ ਹੈ, ਉਹ ਸਾਨੂੰ ਪੈਸੇ ਦੇ ਜਾਂਦਾ ਹੈ ਤੇ ਇੱਥੇ ਆ ਕੇ ਇੰਝ ਖਤਮ ਹੋ ਜਾਂਦਾ ਹੈ। ਉਹਨਾਂ ਦੇ ਤ੍ਰਿਸ਼ਨਾ ਦੂਜੇ ਪਾਸੇ ਲੱਗੀ। ਤੇ ਆਖਿਰਕਾਰ ਸਾਡੀ ਜਿਹੜੀ ਦੌੜ ਆ, ਸਾਡਾ ਜਿਹੜਾ ਸਫ਼ਰ ਆ, ਉਹ ਮੈਂ ਪਿਛਲੀ ਵਾਰੀ ਗੱਲ ਕੀਤੀ ਸੀ ਨਾ ਵੀ ਉਹ ਵੀ ਭੁੱਖ ਤੋਂ ਕਬਰ ਤੱਕ ਹੀ ਆ। ਤ੍ਰਿਸ਼ਨਾ ਦੀ ਅੱਗ ਦੇ ਵਿੱਚ ਭੱਜਦਾ ਭੱਜਦਾ ਕਬਰ ਤੱਕ ਪਹੁੰਚ ਗਿਆ ਤੇ ਪਹੁੰਚਣਾ ਅਸੀਂ ਵੀ ਉੱਥੇ ਹੀ। ਪਰ ਇਹ ਆ ਵੀ ਅਸੀਂ ਇਹ ਜਿਹੜਾ ਵਿਕਾਰ ਆ, ਲੋਭ ਤੇ ਮੋਹ ਜਿਹੜਾ ਇਹ ਬੜਾ ਵਿਕਾਰ ਆ, ਇਹਨੂੰ ਜੇ ਤਾਂ ਅਸੀਂ ਪਿਆਰ ਤੱਕ ਸੀਮਤ ਰੱਖਦੇ, ਕਿਉਂਕਿ ਪਿਆਰ ਹੋਣਾ ਬਹੁਤ ਜ਼ਰੂਰੀ। ਜੇ ਪਿਆਰ ਆ, ਪਿਆਰ ਤੋਂ ਬਿਨਾਂ ਜ਼ਿੰਦਗੀ ਨਹੀਂ ਚੱਲਦੀ, ਪਿਆਰ ਤੋਂ ਬਿਨਾਂ ਦਇਆ ਔਰ ਤਰਸ ਨਹੀਂ ਆ ਸਕਦੀ। ਪਰ ਜਿਸ ਦਿਨ ਇਹ ਪਿਆਰ ਇਸ ਰੂਪ ਵਿੱਚ ਬਦਲਿਆ ਗਿਆ, ਮੇਰਾ ਸਭ ਕੁਛ ਮੇਰਾ, ਦੂਜੇ ਦਾ ਹੋਵੇ ਹੀ ਨਾ,
फिर ये जिहड़ी चीज आ एक खतरनाक रूप लैके इहो जिहा बंदा लोभी हुंदा है भी ओह तृष्णा दी अग दे विच सड़दा सड़दा अपने आप नूं वी जिहड़ा खत्म कर दिंदा है। इसे गल नूं आख्या सच्चे पातशाह एक ग्रह दस द्वार है जाके अहनस तस्कर पंच चोर लगैया अर्थ धर्म सब हिरलै जावे मन मुखी अंधले खबर ना पईया। जिहड़ा मनमुख होया बंदा अन्ना होया हुंदा ना उहनूं पता नहीं लगदा। हुण असीं कह दिंदे ना धर्म धर्म नूं खतरा, जे ते हुण धर्म नूं बाहरों खतरा है ते फिर तां असीं सांझे तौर ते सानूं चाहीदा है कि जे साडी होंद नूं कोई खतरा है ते सांझे तौर ते असीं गल्लबात करके उहदे बारे जरूर कोई ना कोई हल करिए। साडी ड्यूटी बनदी है इस गल नूं समझिए। पर बहुता करके धर्म नूं खतरा साडी सानूं अपने आप तों जिहड़ा असीं अंदरों जिहड़ा असीं हंकारी हो जांदे जदों साडा करदार विगड़ जांदा, जदों करदार विगड़दा है तो फिर असीं इहो जिहे थल्ले डिग पैंदे आ, साडी जिंदगी दा सच्चियारापन जांदा रहिंदा है। ते जिहड़ा खुद सानूं धर्म तों खतरा है ना उह बाहरों उन्ना ज्यादा नहीं जिन्ना सानूं अपने आप तों खतरा है। क्योंकि जदों असीं विकारी हो जांदे आ, विकारी होकर सच्चियारापन जिहड़ा उह खत्म हो जांदा है, दूसरे रुख चल पैंदे आ। इसे करके आख्या है भली सिक्ख्या भली संगत साध संगत दे विच आके बैठो। जिस वेले सत संगत दे विच आके बैठांगे भली सिक्ख्या लवांगे उस वेले की होएगा, उस वेले सानू पता लगूगा। फिर मंगलवारे ले माहीत जदों साध संगत विच आके बैठे अपने आसे पासे मर्यादा दा किला उसारिया, चंगे गुणा दा किला उसारिया, अपने शरीर नूं मर्यादा च बन्ह के रखिया ते होया कि पंज चोर की जाने रीत। ये जिहड़े पंज चोर सी जिहड़े साडी बंतर दे विच पए होए ने इन्हां दा सुभाअ जिहड़ा है इत्थों जाणू हुंदा है। फिर पता लग गया, महाराज ने समझाता कि ये जिहड़े पंज चोर आ बंदिया तेरी बंतर दे विच पए आ, ये अकाल पुरख ने, ये रब जी ने पाए आ, इन्हां तों बिना तेरी जिंदगी नहीं, तू इन्हां नूं खत्म नहीं कर सकदा, पर इन्हां नूं संजम दे विच जिहड़ा है ना उह जरूर रखणा, उह जरूर रखणा सी। ते ये असीं उदों सिखांगे जदों असीं मर्याद संगत विच आवांगे, साध संगत दे विच आके मर्यादा दा मतलब समझ के मर्यादा दे विच रहना सिखांगे। जदों पंच चोर की जाने रीत नूं पता लग गया फिर असीं कहांगे घर छोड़े बाहर जिन जाए, जाए दा मतलब मता, इत्थे मता इहदा मतलब आखण लगे मता देखी कि तुसीं अपना निज घर छड के एवें बाहर ना भटकदा फिरी, एवें बाहर जा जाके ना लभदा फिरी। पर अज दी साडी हालत की बन गई आ, अज दी साडी हालत ये आ साडी अपने आप नाल ही पछाण नहीं हैगी, असीं अपने आप नूं ही नहीं पछाणिया ते असीं दूजिआं दी पछाण करन नूं तुरे फिरदे आ। मैं दोस्तां किताब पढ़दी सब च लिखिआ, कहिंदे सुकरात नूं कोई मिलण आया, कहिण लगा उहने दरवाजा खड़काया, सुकरात ने आख्या जी कौण, कहिंदा जी मैं तुहानूं मिलना है। जदों उहने आख्या मिलना है कहिंदा मैं तुहानूं जानना चाहुंदा है, तुहानूं मिलना चाहुंदा है। सुकरात ने दरवाजा ही ना खोले, वह दरवाजा खड़का रहा झोंपड़ी का, हार के वह आपे ही दरवाजा जोर दी जरा खोल के अंदर चला गया। बंदा कहन लगा हद हो गई, तुसी पहलों आवाज दी कौन आ, बाद में तुसी बोले ही नहीं। वह कहिंदा तू आख्या सी मैं तुहानू मिलना है, हाली तो मेरी अपने आप नाल ही जान पछाण नहीं होई, मैं तुहानू की मिलना, तू मैनू मिल के की लभेगा, हाली तो मैं अपने आप नू ही नहीं पछाण। सो कित यह तो नहीं भी असं भी भटके फिरते हैं, पछाणिया असं अपने आप में ही नहीं है, असी लभते असं बहर फिरते हैं, रब न चंगे गुणा असं बहर लभते फिरते हैं, अपने आप में असं वेखते नहीं कि असं कितर खड़े। नातर खरा रिसे गए राय, जे नहीं इस तरह होया तो जे मर्यादा अपनी उलंघ दिती तो मन रिसे, रिसे तो भाव जिहड़ा ये मानिया फिर ये दुखां दे विच घिर जाए। ये तो फिर सही है ना कि जो असीं अपनी मर्यादा उलंघ दिती तो फिर आपे ही दुखां दे विच घिर जाएंगे। तो जे साध संगत दे विच आके अपनी मर्यादा समझ ली, इन्हां गुणा दे अंदर रहना सीख लिया तो फिर असीं मर्यादा दी उलंघना नहीं करांगे। इसे चीज़ नूं आख्या चौगिरद हमारे रामकार दुख लगी, इस चीज़ नूं रामकार आख्या। अगे आखदे ने बुधवार बुध करै प्रगास, हुण बुधवार दे नाल भी जुड़िया ना आखदे आ कि बुध काम शुद्ध, आ कह दिंदे काम करना बुधवार करांगे बुध काम शुद्ध, हुण बुधवार दे करके थोड़ी काम शुद्ध होण, इहदा मतलब तां इह सी
ਵੀ ਜਿਹੜਾ ਕੰਮ ਆਪਣੀ ਸੋਝੀ ਦੇ ਨਾਲ ਕੀਤਾ ਜਾਵੇ, ਜਿਹੜਾ ਕੰਮ ਆਪਣੇ ਆਲੇ ਦੁਆਲੇ ਗੁਣਾਂ ਦੀ ਦੀਵਾਰ ਬਣਾ ਕੇ ਮਰਿਆਦਾ ਦੇ ਵਿੱਚ ਰਹਿ ਕੇ ਕੀਤਾ ਜਾਵੇ, ਜਦੋਂ ਗੁਣਾਂ ਦੀ ਦੀਵਾਰ ਬਣਾ ਲਈ, ਮਰਿਆਦਾ ਦੇ ਅੰਦਰ ਰਹਿਣਾ ਸਿੱਖ ਲਿਆ, ਸੋਝੀ ਆ ਗਈ ਤੇ ਫਿਰ ਆਪੇ ਸਾਰੇ ਕੰਮ ਸ਼ੁੱਧ ਹੋ ਗਏ। ਫਿਰ ਅੰਦਰ ਬੁੱਧਵਾਰ ਬੁੱਧ ਕਰੇ ਪ੍ਰਗਾਸ, ਇਹ ਜਿਹੜੀ ਬੁੱਧੀ ਹੈ ਜਿਹੜੀ, ਇਹਦੇ ਅੰਦਰ ਫਿਰ ਪ੍ਰਗਾਸ ਜਾਣੀ ਚਾਨਣ ਹੋ ਗਿਆ। ਚੰਗੀਆਂ ਗੁਣਾਂ ਦਾ ਜਦੋਂ ਚਾਨਣ ਹੋ ਗਿਆ, ਰੱਬੀ ਗੁਣਾਂ ਦਾ ਚਾਨਣ ਹੋ ਗਿਆ, ਤੇ ਫਿਰ ਆਪੇ ਸਾਰੇ ਕੰਮ ਸ਼ੁੱਧ ਹੋਣਗੇ। ਜਦੋਂ ਰੱਬੀ ਗੁਣਾਂ ਦਾ ਚਾਨਣ ਹੋਇਆ, ਹਿਰਦੇ ਕਮਲ ਮੈਂ ਹਲਕਾ ਦਾਸ, ਜਿਹੜਾ ਹਿਰਦੇ ਰੂਪੀ ਕਮਲ ਆ ਨਾ, ਇਹ ਜਿਹੜਾ ਖਿੜ ਉੱਠੇਗਾ, ਇਹਦੇ ਵਿੱਚ ਰੱਬ ਦੇ ਗੁਣਾਂ ਦਾ ਵਾਸਾ ਹੋ ਜਾਏ। ਜਦੋਂ ਰੱਬੀ ਗੁਣਾਂ ਦਾ ਵਾਸਾ, ਇਹਦੇ ਬਾਰੇ ਆਖਦੇ ਨੇ, ਬੁੱਧ ਪ੍ਰਗਾਸ ਭਈ ਮਤ ਪੂਰੀ, ਤਾਂ ਤੇ ਬਿਨਸੀ ਦੁਰਮਤ ਦੂਰੀ। ਜਦੋਂ ਬੁੱਧੀ ਦੇ ਵਿੱਚ ਗੁਰੂ ਦੀ ਗਿਆਨ ਦੀ ਰੋਸ਼ਨੀ ਹੋ ਗਈ, ਗੁਰੂ ਦੇ ਗਿਆਨ ਦੇ ਗੁਣਾਂ ਦਾ ਚਾਨਣ ਹੋ ਗਿਆ, ਤੇ ਫਿਰ ਅਗਿਆਨਤਾ ਦਾ ਹਨੇਰਾ ਆਪੇ ਹੀ ਦੂਰ ਹੋ ਗਿਆ। ਅਗਿਆਨ, ਇਸੇ ਨੂੰ ਆਖਿਆ ਕੁਬੁੱਧ ਮਿਟੇ ਗੁਰ ਸ਼ਬਦ ਵਿਚਾਰ। ਜਦੋਂ ਸ਼ਬਦ ਦੀ ਵਿਚਾਰ ਕਰਦੇ ਹਾਂ, ਸ਼ਬਦ ਦੇ ਵਿਚਾਰ ਦੇ ਨਾਲ ਗੁਰੂ ਦੀ ਐਸੀ ਮਤ ਮਿਲ ਜਾਂਦੀ ਆ, ਇਹੋ ਜਿਹੀ ਮਤ ਮਿਲ ਜਾਂਦੀ ਆ, ਫਿਰ ਅਸੀਂ ਹਰ ਕੰਮ, ਅਸੀਂ ਆਖਦੇ ਜੋ ਗੁਰੂ ਦੀ ਮਤ ਆ, ਜੋ ਗੁਰੂ ਦਾ ਹੁਕਮ, ਉਹਨੂੰ ਅਸਲ ਚ ਗੁਰੂ ਮਤ ਆਖਦੇ ਨੇ। ਜੋ ਮੇਰੇ ਗੁਰੂ ਨੇ ਆਖਿਆ ਮੈਂ ਕਰਨਾ ਹੀ ਹੁੰਦਾ, ਮੈਂ ਦੂਜੇ ਪਾਸੇ ਜਾਣਾ ਹੀ ਨਹੀਂ। ਥੜੇ ਬਣਵਾਏ ਸੀ ਨਾ ਗੁਰੂ ਅਮਰਦਾਸ ਪਾਤਸ਼ਾਹ ਨੇ ਭਾਈ ਰਾਮਾ ਜੀ ਕੋਲੋਂ, ਭਾਈ ਜੇਠਾ ਜੀ ਕੋਲੋਂ, ਜਿਸ ਵੇਲੇ ਗੁਰੂ ਰਾਮਦਾਸ ਜੀ ਵਾਲੀ ਭਾਈ ਜੇਠਾ ਸੀ, ਥੜੇ ਬਣਵਾਏ ਸੀ ਨਾ ਰੋਜ਼, ਤੇ ਰੋਜ਼ ਥੜੇ ਬਣਾ ਕੇ ਆ ਕੇ ਢਾ ਦਿੰਦੇ ਸੀ, ਕਹਿੰਦੇ ਚੰਗਾ ਨੀ ਬਣਿਆ। ਜਦੋਂ ਚੌਥੇ ਪੰਜਵੇਂ ਦਿਨ ਫਿਰ ਇਸ ਤਰ੍ਹਾਂ ਹੋਇਆ, ਤਾਂ ਭਾਈ ਰਾਮਾ ਜੀ ਆਖਣ ਲੱਗੇ, ਕਹਿੰਦੇ ਮੈਥੋਂ ਨੀ ਬਣਦਾ, ਮੈਨੂੰ ਨੀ ਆਉਂਦਾ, ਮੈਥੋਂ ਨੀ ਬਣਦਾ। ਜਦੋਂ ਜਾ ਕੇ ਭਾਈ ਜੇਠਾ ਜੀ ਨੂੰ ਆਖਿਆ ਵੀ ਇਹ ਤਾਂ ਥੜਾ ਅੱਜ ਵੀ ਨੀ ਠੀਕ ਬਣਿਆ, ਉਹਨਾਂ ਆਖਿਆ ਮਹਾਰਾਜ ਬਣਨਾ ਵੀ ਨਹੀਂ, ਜਿੰਨੀ ਦੇਰ ਤੱਕ ਮੇਰੀ ਬੁੱਧੀ ਦੇ ਵਿੱਚ ਤੁਹਾਡੇ ਗਿਆਨ ਦੀ ਰੋਸ਼ਨੀ ਨਹੀਂ ਨਾ ਪੈਂਦੀ, ਜਿੰਨੀ ਦੇਰ ਤੱਕ ਤੁਸੀਂ ਮੈਨੂੰ ਬੁੱਧ ਆਪਣੀ ਨਹੀਂ ਨਾ ਬਖਸ਼ਦੇ, ਉਨੀ ਦੇਰ ਤੱਕ ਇਹ ਥੜਾ ਬਣ ਹੀ ਨਹੀਂ ਸਕਦਾ ਜਿਹੋ ਜਿਹਾ ਤੁਸੀਂ ਚਾਹੁੰਦੇ। ਸੋ ਇਸ ਕਰਕੇ ਇਹ ਜਿਹੜੇ ਬੁੱਧੀ ਦੇ ਵਿੱਚ ਜਿੰਨੀ ਦੇਰ ਤੱਕ ਗੁਰੂ ਦੀ ਮੱਤ ਦਾ ਪ੍ਰਕਾਸ਼ ਨਾ ਕੀਤਾ, ਜਿੰਨੀ ਦੇਰ ਤੱਕ ਗੁਰੂ ਦੀ ਮੱਤ ਅਸੀਂ ਆਪਣੀ ਬੁੱਧੀ ਦੇ ਵਿੱਚ ਨਾ ਲੈ ਕੇ ਆਉਂਦੀ, ਉਨੀ ਦੇਰ ਤੱਕ ਗੱਲ ਬਣਨੀ ਹੁੰਦੀ। ਤੇ ਜਦੋਂ ਗੁਰੂ ਦੀ ਮੱਤ ਅਨੁਸਾਰ ਚੱਲਣ ਲੱਗ ਪਏ, ਫਿਰ ਗੁਰਮਿਲ ਦਊ ਏਕ ਸਮ ਧਰੇ, ਫਿਰ ਗੁਰੂ ਨੂੰ ਮਿਲ ਕੇ ਜੀਵਾਤਮਾ ਤੇ ਪਰਮਾਤਮਾ ਦਾ ਐਸਾ ਮਿਲਣ ਹੋਇਆ, ਐਸਾ ਮਿਲਣ ਹੁੰਦਾ ਕਿ ਅੰਦਰ ਵਿਵੇਕ ਬੁੱਧੀ ਜਿਹੜੀ ਆ ਉਹ ਜਾਗ ਪੈਂਦੀ ਆ, ਜਿਹਦੀ ਅਸੀਂ ਦਾਨ ਮੰਗਦੇ, ਵਿਵੇਕ ਦਾਨ। ਵਿਵੇਕ ਦਾਨ ਆਊਗਾ, ਵਿਵੇਕ ਆਊਗਾ ਤੇ ਭਰੇ ਬੁਲੇ ਦੀ ਜਿਹੜੀ ਆ ਉਹ ਪਛਾਣ ਕਰਨੀ ਉਹ ਆਊਗੀ। ਸੋ ਇਹ ਹੋਊਗਾ ਉਦੋਂ ਹੀ ਜਦੋਂ ਗੁਰੂ ਦੀ ਮੱਤ ਦੇ ਅਨੁਸਾਰ ਚੱਲਾਂਗੇ। ਉਰਜ ਪੰਕ ਲੈ ਸੁਧਾ ਕਰੇ, ਉਰਜ ਪੰਕ ਦਾ ਮਤਲਬ ਜਿਹੜਾ ਪੰਕ, ਜਿਹੜਾ ਕਮਲ ਆ ਨਾ, ਫਿਰ ਜਿਹੜਾ ਇਹ ਉਲਟਾ ਹੋਇਆ ਕਮਲ ਆ ਇਹ ਸਿੱਧਾ ਹੋ ਜਾਊਗਾ। ਜੋਗੀ ਤੇ ਉਲਟਾ ਕਮਲ ਜਿਹੜਾ, ਉਹ ਤੇ ਯੋਗ ਸਾਧਨਾ ਦੇ ਨਾਲ ਸਿੱਧਾ ਕਰਦੇ ਸੀ ਨਾ, ਵੀ ਯੋਗ ਮਤ ਧਾਰਨ ਕਰ ਲਿਆ, ਕਈ ਕੁਛ ਕਰ ਲਿਆ ਤੇ ਆਉਂਦੇ ਸੀ ਸਾਡਾ ਕਮਲ ਜਿਹੜਾ ਸਿੱਧਾ ਹੋ ਗਿਆ। ਸਾਡਾ ਜਿਹੜਾ ਹਿਰਦੇ ਦਾ ਕਮਲ ਆ, ਸਾਡੇ ਜਿਹੜਾ ਜਿਹੜਾ ਮਤ ਦਾ ਕਮਲ ਆ, ਇਹ ਉਦੋਂ ਸਿੱਧਾ ਹੋਣਾ ਜਦੋਂ ਅਸੀਂ ਗੁਰੂ ਦੀ ਮਤ ਲੈ ਲਈ, ਜਦੋਂ ਗੁਰੂ ਦੀ ਮਤ ਦੇ ਅਨੁਸਾਰ ਚੱਲਣਾ ਸ਼ੁਰੂ ਕਰ ਦਿੱਤਾ। ਅੱਗੇ ਆਖਦੇ ਨੇ, ਬ੍ਰਹਿਸਪਤ ਵਿਖਿਆ ਦੇ ਬਿਹਾਏ, ਤੀਨ ਦੇਵ ਇੱਕ ਸੰਗ ਲਾਏ। ਹੁਣ ਬ੍ਰਹਿਸਪਤ ਜਾਣੀ ਵੀਰਵਾਰ, ਬ੍ਰਹਿਸਪਤ ਦਾ ਮਤਲਬ ਵੀਰਵਾਰ। ਹੁਣ ਅਸੀਂ ਆਪਣੀ ਮਤ ਦੇ ਮੁਤਾਬਕ, ਬਿੱਪਰ ਨੇ ਕੁਝ ਗ੍ਰਹਿ ਚੰਗੇ ਬਣਾ ਲਏ ਤੇ ਕੁਝ ਬਣਾ ਲਏ ਮਾੜੇ। ਕਿਸੇ ਨੂੰ ਕਹਿਤਾ ਵੀ ਤੈਨੂੰ ਮੰਗਲ ਚੜਿਆ, ਕਿਸੇ ਨੂੰ ਕਹਿਤਾ ਤੈਨੂੰ ਵੀਰਵਾਰ ਭਾਰੀ ਆ। ਹੁਣ ਮਨਾਉਣੇ ਦੋਵੇਂ ਪੈਣੇ ਆ, ਭਾਵੇਂ ਚੰਗੇ ਤੇ ਭਾਵੇਂ ਮਾੜੇ, ਕੁਛ ਲਾਲਚ ਕਰਕੇ, ਕੁਛ ਡਰ ਕਰਕੇ। ਕੁਛ ਉਹਨੇ ਲਾਲਚ ਦੇ ਕਰਕੇ ਸਾਡੇ ਕੋਲੋਂ ਦਾਨ ਪੂਜਾ ਕਰਵਾ ਲਈ ਤੇ ਕੁਛ ਅਸੀਂ ਡਰਦੇ ਕਰਕੇ ਦਾਨ ਪੂਜਾ ਕਰ ਦਿੱਤੀ। ਇਸ ਗੱਲ ਨੂੰ ਅਸੀਂ ਸਮਝੀਏ ਕੋਈ ਨੀ ਵੀ ਇਹ ਜਿਹੜੇ ਤੀਨ ਦੇਵ ਜਿਹੜੇ ਨੇ ਇੱਕ ਸੰਗ ਲਾਏ, ਇਹ ਤੀਨ ਦੇਵ ਹੈਗੇ ਕਿਹੜੇ ਨੇ। ਵੀਰਵਾਰ ਦੀ ਉਦਾਹਰਨ ਦਿੰਦਿਆਂ ਮਹਾਰਾਜ ਆਖਦੇ ਨੇ, ਬ੍ਰਹਿਸਪਤ ਵਿਖਿਆ ਦੇਵ ਹਾਏ, ਭਾਵ ਕਿ ਜਿਹੜੇ ਲਾਲਚ ਦੇ ਕਰਕੇ ਬੰਦਿਆਂ ਤੋਂ ਝੂਠ ਗਲਤ ਕੰਮ ਕਰਦਾ ਹੈ ਨਾ, ਇਹਨਾਂ ਨੂੰ ਦੂਰ ਕਰ ਦੇ, ਬਹਾਏ ਇਹਨਾਂ ਨੂੰ ਰੋੜ ਦੇ, ਇਹਨਾਂ ਨੂੰ ਆਪਣੀ ਮੱਤ ਦੇ ਵਿੱਚੋਂ ਖਤਮ ਕਰ ਦੇ। ਤੇ ਮੱਤ ਦੇ ਵਿੱਚੋਂ ਇਹ ਤੀਨ ਦੇਵ ਕਿਹੜੇ ਸੀ? ਹੁਣ ਮਾਇਆ ਦੇ ਤਿੰਨ ਰੰਗ ਆ, ਰਜੋ ਗੁਣ, ਸਤੋ ਗੁਣ ਤੇ ਤਮੋ ਗੁਣ। ਹੁਣ ਇਹ ਜਿਹੜੇ ਰੰਗ ਆ, ਮਾਇਆ ਵਿਖ ਭਿਅੰਗਮ ਨਾਲੇ, ਇਹ ਜਿਹੜੇ ਵਿਕਾਰਾਂ ਦੀ ਜ਼ਹਿਰ ਤਾਂ ਅੰਦਰ ਭਰੀ ਪਈ ਆ, ਇਹ ਮਾਇਆ ਦੇ ਤਿੰਨ ਰੰਗ ਜਿਹੜੇ ਇਕੱਠੇ ਰਹਿੰਦੇ। ਤੀਨ ਦੇਵ ਸੰਗ ਰਹੇ ਇੱਕ ਸੰਗ ਲਾਏ, ਹੁਣ ਤੀਨ ਦੇਵ ਜਿਹੜੇ ਆ, ਹੁਣ ਰਜੋ ਗੁਣ, ਇਹ ਮੋਟਾ ਮੋਟਾ ਜਿਹਾ, ਇਹਨਾਂ ਤੇ ਇੱਕ ਵੱਖਰਾ ਟੌਪਿਕ ਜਿਹੜਾ ਪਿਆਰਾ ਹੋ ਸਕਦਾ ਹੈ, ਪਰ ਰਜੋ ਗੁਣ ਜਿਹੜਾ ਹੈ
रजोगुण का मतलब जिदे च राज करन दी तमन्ना हो, ते राज करन दी तमन्ना भी इस तरह की कि जिहड़ी राज करन दी तमन्ना दे नाल उहनूं राज करना आउंदा हो, उहनूं अपनी गल मनवाउणी आउंदी हो, रजोगुण। तमोगुण जिथे कोई सोझी ना होवे, हनेरे, तम का मतलब हनेरा, जिथे सोझी नहीं, जिहड़ा बस हनेरे च जिंदगी कढ दित्ती। ते सतगुण जिहनूं सतोगुण कहिंदे ने, कि जीवन ते बड़ा चंगा है, जीवन बड़ा सच्चारा है, पर किते किते हंकार आके डंग मार, किते किते ए आके जिहड़ा है ना ए आके तां डंगदा है। आखदे ने तीन देव एक संग लाए, ये तिने जिहड़े माया दे गुण ने, इन्हां नूं इक्को जगह दे उत्ते इन्हां नूं इस तरह का कर ला, इस तरह का कर ला कि इन्हां नूं अपनी चेतना दे विच बना के चौथा गुण, क्योंकि जिहड़ा चौथा गुण आखदे ना जिहदे विच ओ आ गया, ਉਹ ਜਿਹੜਾ ਬੰਦਾ ਉਹਦੇ ਸਾਰੇ ਕੰਮ ਹੀ ਸਿੱਧੇ ਹੋ ਗਏ। ਜਦੋਂ ਅਸੀਂ ਇਹਨਾਂ ਤਿੰਨਾਂ ਗੁਣਾਂ ਨੂੰ ਇਕੱਠਾ ਕਰਕੇ ਸਮਝ ਲਿਆ, ਇਹਨਾਂ ਗੁਣਾਂ ਨੂੰ ਸਮਝ ਕੇ ਇਹਨਾਂ ਨੂੰ ਆਪਣੇ ਉੱਤੇ ਭਾਰੂ ਨਾ ਹੋਣ ਦਿੱਤਾ, ਤੇ ਫਿਰ ਅਸੀਂ ਆਪਣੇ ਆਪ ਜਿਹੜਾ ਚੌਥਾ ਪਾ ਦਿਆ ਉਹਨੂੰ ਪ੍ਰਾਪਤ ਕਰ ਲੈਂਦੇ ਹਾਂ। ਤੀਨ ਨਦੀ ਤੈ ਤ੍ਰਿਕੁਟੀ ਮਾਹੇ, ਪਰ ਨਹੀਂ ਤੇ ਕੀ ਹੁੰਦਾ ਜੇ ਮਾਇਆ ਦੇ ਤਿੰਨੇ ਗੁਣ ਜ਼ਿਆਦਾ ਭਾਰੀ ਹੋ ਗਏ, ਤੇ ਫਿਰ ਅਸੀਂ ਕਦੀ ਗੁੱਸੇ ਹੁੰਦੇ ਹਾਂ ਨਾ, ਮੱਥੇ ਤੇ ਲਕੀਰਾਂ ਆ ਜਾਂਦੀਆਂ ਚਾਰ ਪੰਜ। ਕਹਿੰਦੇ ਜਦੋਂ ਜੇ ਇਹ ਸਾਡੇ ਤੇ ਭਾਰੂ ਹੋ ਗਏ ਮਾਇਆ ਦੇ ਤਿੰਨੇ ਗੁਣ, ਫਿਰ ਕੀ ਹੋਏਗਾ, ਹਰ ਵੇਲੇ ਅਸੀਂ ਖਿੱਚਦੇ ਰਵਾਂਗੇ, ਹਰ ਵੇਲੇ ਅਸੀਂ ਖੱਪਦੇ ਰਵਾਂਗੇ, ਖਿਜੂ ਖਪੂ ਕਰਦੇ ਰਵਾਂਗੇ। ਪਰ ਇਹਨਾਂ ਦੇ ਵਿੱਚ ਬਹਿ ਕੇ ਅਸੀਂ ਮਾਇਆ ਦੇ ਇਹਨਾਂ ਤਿੰਨਾਂ ਗੁਣਾਂ ਦੇ ਵਿੱਚ ਬਹਿ ਕੇ ਅਸੀਂ ਆਪਣੇ ਆਪ ਨੂੰ ਗੁੱਸੇ 'ਚ ਜਾਂ ਖਿੱਚ ਵਿੱਚ ਨਹੀਂ ਲਿਆਉਣਾ, ਸਗੋਂ ਅਸੀਂ ਰੱਬ ਦੇ ਗੁਣ ਜਿਹੜੇ ਨੇ ਉਹਨਾਂ ਦੇ ਨਾਲ ਇਹਨਾਂ ਗੁਣਾਂ ਨੂੰ ਰਲਾ ਕੇ ਫਿਰ ਅਸੀਂ ਚੰਗਾ ਜੀਵਨ ਜਿਹੜਾ ਹੈ ਉਹ ਜੀਣਾ ਹੈ। ਫਿਰ ਕਿ ਅਹਿਨਸ ਕਸਮਲ ਧੋਵੈ ਨਾ ਹੈ, ਅਹਿਨਸ ਉਸ ਤਰ੍ਹਾਂ ਤੇ ਅਸੀਂ ਦਿਨ ਰਾਤ ਆਪਣੇ ਸਰੀਰ ਨੂੰ ਧੋਂਦੇ ਹਾਂ, ਆਪਣੇ ਪਾਪਾਂ ਦੀ ਮੈਲ ਨਹੀਂ ਧੋਂਦੇ। ਅਹਿਨਸ ਕਸਮਲ ਧੋਵੈ ਨਾ ਹੈ, ਅਸੀਂ ਜਿਹੜੀ ਮੈਲ ਲੱਗੀ ਆ ਨਾ ਉਹਨੂੰ ਨਹੀਂ ਧੋਂਦੇ, ਜਿਹੜੀ ਅੰਦਰ ਆਤਮਾ ਨੂੰ ਮੈਲ ਲੱਗੀ ਆ। ਪਰ ਕਿਉਂਕਿ ਇਹਦਾ ਰਹਾਉ ਵਾਲਾ ਬੰਦ ਸੀ, ਬਾਰ ਬਾਰ ਹਰ ਕੇ ਗੁਣ ਗਾਵੋ, ਪਰ ਬਾਰ ਬਾਰ ਉਸ ਅਕਾਲ ਪੁਰਖ ਦੇ ਗੁਣ ਗਾ ਕੇ ਉਹਨਾਂ ਨੂੰ ਚੇਤੇ ਕਰਕੇ ਉਹਨਾਂ ਗੁਣਾਂ ਦਾ ਨਿਵਾਸ ਜਦੋਂ ਅਸੀਂ ਆਪਣੇ ਅੰਦਰ ਕਰਾਂਗੇ, ਤਾਂ ਫਿਰ ਅਸੀਂ ਇਹਨਾਂ ਤਿੰਨਾਂ ਗੁਣਾਂ ਦੇ ਉੱਤੇ ਭਾਰ ਹੋ ਕੇ ਜਿਹੜੇ ਇਹ ਵਿਕਾਰ ਨੇ ਇਹਨਾਂ ਨੂੰ ਵੀ ਅਸੀਂ ਆਪਣੇ ਗੁਣ ਬਣਾਵਾਂਗੇ। ਤੇ ਜਦੋਂ ਇਹ ਵਿਕਾਰ, ਕਿਉਂਕਿ ਇਹ ਸਾਡੀ ਰਚਨਾ ਦੇ ਵਿੱਚ ਕਰਤੇ ਨੇ ਪਾਏ ਆ, ਸੋ ਜਦੋਂ ਇਸ ਗੱਲ ਨੂੰ ਸਮਝ ਲਵਾਂਗੇ ਤੇ ਫਿਰ ਇਹਨਾਂ ਨੂੰ ਭਾਰੂ ਨਹੀਂ ਹੋਣ ਦੇਵਾਂਗੇ ਆਪਣੇ ਅੰਦਰ। ਫਿਰ ਅਸੀਂ ਚੰਗੇ ਗੁਣ ਪੈਦਾ ਕਰਕੇ ਇਹਨਾਂ ਤੋਂ ਚੰਗਾ ਕੰਮ ਲਵਾਂਗੇ, ਇਹਨਾਂ ਨੂੰ ਬੇਕਾਬੂ ਨਹੀਂ ਹੋਣ ਦੇਵਾਂਗੇ। ਕਿਉਂਕਿ ਜਦੋਂ ਬੇਕਾਬੂ ਹੋ ਜਾਣਗੇ, ਜਦੋਂ ਆਪਣੀ ਮਰਿਆਦਾ ਦੀ ਉਲੰਘਣਾ ਕਰਨਗੇ, ਇਹ ਤਾਂ ਹੀ ਵਿਕਾਰ ਆ ਜੇ ਮਰਿਆਦਾ ਦੀ ਉਲੰਘਣਾ ਨਹੀਂ ਕਰਾਂਗੇ, ਮਰਿਆਦਾ ਦੇ ਵਿੱਚ ਰਵਾਂਗੇ, ਇੱਕ ਕਿਲਾ ਬਣਾ ਕੇ ਰੱਖਾਂਗੇ ਮਰਿਆਦਾ ਦਾ। ਜਦੋਂ ਮੰਗਲਵਾਰ ਤੋਂ ਸਿੱਖ ਕੇ ਮਰਿਆਦਾ ਦਾ ਕਿਲਾ ਬਣਾਇਆ, ਕਿਲਾ ਬਣਾ ਕੇ ਬੁੱਧਵਾਰ ਬੁੱਧੀ ਦਾ ਪ੍ਰਗਾਸ ਹੋਇਆ, ਤੇ ਫਿਰ ਵੀਰਵਾਰ ਅਸੀਂ ਸਮਝਾਂਗੇ ਕਿ ਇਹ ਜਿਹੜੇ ਮਾਇਆ ਦੇ ਤਿੰਨ ਗੁਣ ਆ ਇਹਨਾਂ ਨੂੰ ਕਿਵੇਂ ਵਰਤਣਾ ਹੈ, ਇਹਨਾਂ ਨੂੰ ਕਿਵੇਂ ਵਰਤ ਕੇ ਚੰਗੇ ਗੁਣ ਬਣਾ ਕੇ ਰੱਬੀ ਗੁਣ ਬਣਾ ਕੇ ਇਹਨਾਂ ਰੱਬੀ ਗੁਣਾਂ ਦੇ ਨਾਲ ਅਸੀਂ ਕਿਵੇਂ ਆਪਣੀ ਜ਼ਿੰਦਗੀ ਜਿਉਣੀ ਆ, ਫਿਰ ਆਪੇ ਇਸ ਚੀਜ਼ ਦਾ ਜਿਹੜਾ ਹੌਲੀ ਹੌਲੀ ਪਤਾ ਲੱਗ ਜਾਏਗਾ। ਤੇ ਰੱਬੀ ਜ਼ਿੰਦਗੀ ਅਸੀਂ ਜਦੋਂ ਜਿਉਣੀ ਸ਼ੁਰੂ ਕਰ ਦਿਆਂਗੇ, ਫਿਰ ਭੁੱਖ ਤੋਂ ਕਬਰ ਦਾ ਜਿਹੜਾ ਸਫ਼ਰ ਆ, ਫਿਰ ਉਹ ਤ੍ਰਿਸ਼ਨਾ ਦੀ ਅੱਗ ਦੇ ਵਿੱਚ ਨਹੀਂ ਸੜੇਗਾ, ਫਿਰ ਉਹ ਜਿਹੜਾ ਸਫ਼ਰ ਆ, ਫਿਰ ਅਸੀਂ ਜਿੱਥੇ ਆਪਣੀ ਜ਼ਿੰਦਗੀ ਚੰਗੀ ਜੀਵਾਂਗੇ, ਉੱਥੇ ਅਸੀਂ ਨਾਲ ਇਹ ਵੀ ਭਲਾ ਸੋਚਣਾ ਸ਼ੁਰੂ ਕਰਾਂਗੇ ਕਿ ਜਿਹੜੇ ਮੇਰੇ ਆਸੇ ਪਾਸੇ ਆ, ਕਿਤੇ ਮੈਂ ਇਹਨਾਂ ਦਾ, ਜਿੱਥੇ ਮੈਂ ਆਪਣਾ ਭਲਾ ਕਰਾਂ, ਉੱਥੇ ਮੈਂ ਆਪਣੇ ਨਾਲਦਿਆਂ ਦਾ, ਆਪਣੇ ਘਰ ਪਰਿਵਾਰ ਦਾ, ਇਹਨਾਂ ਸਾਰਿਆਂ ਦਾ ਵੀ ਭਲਾ ਸੋਚਾਂ, ਉੱਥੇ ਅਸੀਂ ਸੇਵਾ ਦਾ ਜਿਹੜਾ ਗੁਣ ਆ ਉਹਨੂੰ ਲਿਆ ਕੇ ਇਹਨਾਂ ਗੁਣਾਂ ਦੇ ਨਾਲ ਜੀ ਕੇ, ਤੇ ਸੇਵਾ ਦਾ ਗੁਣ, ਕਿਉਂਕਿ ਸੇਵਾ ਕਰਤ ਹੋਏ ਨੇ ਕਾਮੀ ਦਿਸਕੋ ਹੋਤ ਪ੍ਰਾਪਤ ਸਵਾਮੀ। ਕੋਈ ਆਖਦਾ ਨਦੀਆਂ ਤੇ ਜਾ ਕੇ ਨਹਾਓ, ਕੋਈ ਕੁਛ ਕਹਿ ਲੈਂਦਾ, ਪਰ ਮਹਾਰਾਜ ਕਹਿੰਦੇ ਤੈਨੂੰ ਕਿਤੇ ਜਾਣ ਦੀ ਲੋੜ ਨਹੀਂ ਆ, ਤੂੰ ਅੰਦਰੋਂ ਗੁਣਾਂ ਦਾ ਇਸ਼ਨਾਨ ਕਰਕੇ ਗੁਣਾਂ ਵਾਲਾ ਜੀਵਨ ਜੀ ਕੇ ਗੁਣੀ ਹੋ ਕੇ ਜੀ, ਤੇ ਅੰਦਰੋਂ ਜਦੋਂ ਗੁਣੀ ਹੋਏਗਾ ਤੇ ਬਾਹਰ ਜਿਹੜੇ ਗੁਣ ਆ ਆਪਣੇ ਆਪ ਹੀ ਪ੍ਰਗਟ ਹੋਣੇ ਸ਼ੁਰੂ ਹੋ ਜਾਣਗੇ। ਇਹ ਵੀਰਵਾਰ ਤੱਕ ਦੇ ਵਿਚਾਰ, ਅਗਲੇ ਹਫ਼ਤੇ ਸ਼ੁੱਕਰਵਾਰ ਸ਼ਨਿਚਰਵਾਰ ਦੀ ਵਿਚਾਰ ਕਰਕੇ ਤੇ ਫਿਰ ਆਪਣਾ ਇਹ ਜਿਹੜਾ ਟੌਪਿਕ ਆ ਇਹਦੀ ਸਮਾਪਤੀ ਹੋਏਗੀ। ਇੰਨੀਆਂ ਬੇਨਤੀਆਂ ਪਰਿਵਾਰ ਬਹੁਤ ਭੁੱਲਾਂ ਚੁੱਕਾਂ ਹੋਈਆਂ ਹੋਣਗੀਆਂ, ਉਹਨਾਂ ਦੀ ਖਿਮਾ ਮੰਗਦੀਆਂ ਹੋਇਆ ਆਓ ਜੀ ਫਤਿਹ ਨਾਲ ਸਾਂਝ ਪਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।